वाहे गुरु वाहे गुरु वाहे गुरु। जे प्रसाद करै पुन बौदान, मन आठ पहर कर तिसका ध्यान। जे प्रसाद तू आचार व्यवहारी, तिस प्रभ को सास सास चितारी। जे प्रसाद तेरा सुंदर रूप, सो प्रभ सिमरो सदानूप। जे प्रसाद तेरी नीकी जात, सो प्रभ सिमर सदा दिन रात। जे प्रसाद तेरी पत रहै, गुर प्रसाद नानक जस कहै। जे प्रसाद तेरी पत रहै, गुर प्रसाद नानक जस कहै। वाहिगुरु। गुरु दी परम प्यारी साध संगत जीओ, असीं सारे ही गुरु की शरण दे विच बैठ के बड़ी प्रीत भावना ते श्रद्धा दे नाल असी साहिब श्री गुरु ग्रंथ साहिब जी की गुरबाणी का विचार सरवण करते हाँ। और असी अपने इस समय नूं गुरु की बाणी नूं सरवण करके और अपने हिरदे दे विच धारण करके अपने जीवन नूं सफला करना है। तो सतसंग जी, साहिब श्री गुरु ग्रंथ साहिब जी की बाणी दे विच असी ये छेवीं अष्टपदी दा छेवीं पदी जिहड़ी है ओ अज शब्द असी सरवण कीता है। ते ये पदी जिहड़ी है सानू गुरु साहब इस दे विच की उपदेश करते हैं, आओ आप विचार करिए। गुरु साहब सानू पिछे भी दस गए है कि जदों तू इस संसार दे विच गुरु प्रसाद द्वारा बहुत पदार्थ पदार्थ करदा है, प्राप्त करदा है, बहुत गुरु की कृपा तेरे ते बनी हुई है, बहुत सुख प्राप्त करदा है, बहुत परमात्मा की कृपा द्वारा तू संसार दे सुख की नींद सौना है। तो हुण गुरु साहब यह दसते हैं कि भाई तू संसार दे विच होर केड़े केड़े कर्म जिहड़े आ गुरु की कृपा द्वारा करता है, ते तेरा की हक बनता है कि तू वो कर्म करे। गुरु साहब सानू समझाउंदे आ वी की कर्म करना साडा हक बनता है। गुरु साहब कहिंदे आ जे प्रसाद करै पुन बहुदान, मन आठ पहर कर तिसका ध्यान। साध संग जी, इस संसार दे विच जेड़ा भी मनुख है ना, वह इस संसार दे विच खाली हथी आया सी, नंगे शरीर आया सी। और जो भी कुछ प्राप्त करता है इत्थे ही प्राप्त करता, वह परम पिता परमात्मा की बख्शिश द्वारा, गुरु परम पिता परमात्मा के प्रसाद द्वारा, परम पिता परमात्मा की कृपा द्वारा ही प्राप्त करता है। और फिर जे कोई संसार दे लोकां नूं उस दे मन दे विच परमात्मा दी कृपा ऐसी बनती है कि उस संसार दे लोकां ते दया भावना रख के पुन करदा है और अनेकां दान करदा है। गुरु साहब कहिंदे आ सारे कर्म जिहड़ा है बंदे दे आप दे कोल कुछ नहीं सी, पर गुरु दी बख्शिश द्वारा, गुरु दा प्रसाद प्राप्त करके ये पुन दान भी जिहड़े आ ओह गुरु दी कृपा द्वारा ही करदा। गुरु उस नूं ऐसी एक सुमत बना दिंदा, उसके मन दे विच दया पैदा कर दिंदा है, और फिर वह गुरमुख प्यारा अपने परमात्मा दे दित्ते हुए पदार्थां नूं पुन दान दे विच ला दिंदा है। इस करके गुरु साहब कहिंदे आ वी हुण सानूं इह समझाउंदे आ भाई जिहड़े गुरमुख प्यारे इस तरह के पुन दान करदे है, गुरु साहब कहिंदे आ वी इह सारे किरपा परमात्मा दी है,
ਤੇ ਇਸ ਕਰਕੇ ਭਾਈ ਇਹ ਗੁਰਮੁਖ ਪਿਆਰਿਓ ਤੁਸੀਂ ਉਸ ਪਰਮ ਪਿਤਾ ਪਰਮਾਤਮਾ ਦਾ ਧਿਆਨ ਜਿਹੜਾ ਹੈ ਮਨ ਦੇ ਵਿੱਚ ਅੱਠੋ ਪਹਿਰ ਰੱਖੋ, ਉਸ ਨੂੰ ਭੁਲਾਓ ਨਾ। ਇਹ ਸਾਰਾ ਕੁਛ ਹੀ ਉਸ ਦੀ ਬਖਸ਼ਿਸ਼ ਹੈ। ਜੇ ਅਸੀਂ ਦਾਨ ਕਰ ਰਹੇ ਹਾਂ ਜਾਂ ਪੁੰਨ ਕਰ ਰਹੇ ਹਾਂ, ਇਹ ਵੀ ਉਸ ਦੀ ਬਖਸ਼ਿਸ਼ ਹੈ, ਉਸ ਦੀ ਕਿਰਪਾ, ਤੇ ਤਾਂ ਹੀ ਅਸੀਂ ਦਾਨ ਕਰ ਰਹੇ ਹਾਂ। ਦਾਨੀ ਬਣ ਕੇ ਹੰਕਾਰ ਨਾ ਕਰੋ, ਉਸ ਪਰਮ ਪਿਤਾ ਪਰਮਾਤਮਾ ਦਾ ਮਨ ਦੇ ਵਿੱਚ ਧਿਆਨ ਧਰ ਕੇ ਉਸਦਾ ਸ਼ੁਕਰ ਕਰੋ, ਅੱਠੇ ਪੈਰ ਉਸਦਾ ਸ਼ੁਕਰ ਕਰਦੇ ਰਹੋ। ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਹੈ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਤੂੰ ਆਚਾਰ ਵਿਵਹਾਰੀ, ਤਿਸ ਪ੍ਰਭ ਕੋ ਸਾਸ ਸਾਸ ਚਿਤਾਰੀ। ਗੁਰੂ ਸਾਹਿਬ ਕਹਿੰਦੇ ਆ ਵੀ ਇਸ ਸੰਸਾਰ ਦੇ ਵਿੱਚ ਤੇਰਾ ਆਚਾਰ ਵਿਹਾਰ ਜਿਹੜਾ ਹੈ ਬਹੁਤ ਸੁੱਚਾ ਹੈ। ਕਿਉਂ ਸੁੱਚਾ ਹੈ? ਕਿਉਂਕਿ ਪਰਮਾਤਮਾ ਨੇ ਤੈਨੂੰ ਪਹਿਲਾਂ ਤਾਂ ਪਦਾਰਥ ਬਹੁਤ ਦਿੱਤੇ ਹੈ, ਤੂੰ ਕਿਸੇ ਦਾ ਮਾਰਦਾ ਨਹੀਂ ਹੈ, ਤੈਨੂੰ ਪਰਮਾਤਮਾ ਨੇ ਐਸੀ ਮੱਤ ਦਿੱਤੀ ਹੈ ਕਿ ਤੂੰ ਲੋਕਾਂ ਦੀ ਸੇਵਾ ਕਰਦਾ ਹੈ, ਤੂੰ ਲੋਕਾਂ ਦੇ ਨਾਲ ਸੱਚ ਦੇ ਰੂਪ ਦੇ ਵਿੱਚ ਆਚਾਰ ਵਿਹਾਰ ਕਰਦਾ ਹੈ, ਇਹ ਸਾਰੀ ਪਰਮਾਤਮਾ ਦੀ ਕਿਰਪਾ ਹੈ। ਮੰਨ ਲਓ ਜੇ ਤੇਰੇ ਕੋਲ ਕੁਛ ਹੋਵੇ ਨਾ, ਤੇ ਤੂੰ ਪਰਮਾਤਮਾ ਦੀ ਮਤਲਬ ਇਹ ਜਿਹੜੀ ਐਸੀ ਵਿਧ ਬਣ ਜਾਵੇ ਕਿ ਤੈਨੂੰ ਕੁਛ ਵੀ ਪ੍ਰਾਪਤ ਨਾ ਹੋਵੇ, ਤੇ ਤੂੰ ਆਪਦਾ ਖਾਣ ਵਾਸਤੇ ਵੀ ਜਿਹੜਾ ਲੋਕਾਂ ਦੇ ਕੋਲੋਂ ਮੰਗ ਮੰਗ ਕੇ ਖਾਂਦਾ ਫਿਰੇ, ਤੇ ਫਿਰ ਕੀ ਹਾਲ ਹੋਵੇ? ਇਹ ਤੇਰਾ ਆਚਾਰ ਵਿਹਾਰ ਫਿਰ ਨਿਭੇ ਨਾ। ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਤੈਨੂੰ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੋਈ ਹੈ, ਤੈਨੂੰ ਬਹੁਤ ਧਨ ਮਾਲ ਦਿੱਤਾ ਹੋਇਆ, ਤੈਨੂੰ ਬਹੁਤ ਕਿਰਪਾ ਕੀਤੀ ਹੋਈ ਹੈ, ਔਰ ਇਸ ਦਾ ਕਰਕੇ ਤੈਨੂੰ ਸਮੱਤ ਵੀ ਦਿੱਤੀ ਹੋਈ ਹੈ, ਤੇ ਤੂੰ ਉਸ ਸਮੱਤ ਦੇ ਸਦਕਾ ਇਹ ਆਪਣਾ ਆਚਾਰ ਵਿਹਾਰ ਜਿਹੜਾ ਹੈ ਉਹ ਸੁੱਚਾ ਕਰ ਰੱਖਿਆ। ਇਹ ਉਸ ਪਰਮ ਪਿਤਾ ਪਰਮਾਤਮਾ ਦੀ ਹੀ ਬਖਸ਼ਿਸ਼ ਹੈ। ਗੁਰੂ ਸਾਹਿਬ ਕਹਿੰਦੇ ਆ ਇਹ ਪ੍ਰਸਾਦ ਪਰਮਾਤਮਾ ਦਾ ਦਿੱਤਾ ਹੋਇਆ ਭਾਈ, ਤੇ ਇਸ ਕਰਕੇ ਤੂੰ ਇਸ ਪ੍ਰਸਾਦ ਦੁਆਰਾ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰ, ਪਰਮਾਤਮਾ ਨੂੰ ਸਾਸ ਸਾਸ ਦੇ ਵਿੱਚ ਆਪਣੇ ਚੇਤੇ ਦੇ ਵਿੱਚ ਰੱਖ। ਚਿਤਾਰ, ਚਿਤਾਰਨਾ ਭਾਵ ਉਸ ਨੂੰ ਯਾਦ ਕਰਨਾ, ਉਸ ਨੂੰ ਚਿੱਤ ਦੇ ਵਿੱਚ ਰੱਖਣਾ। ਗੁਰੂ ਸਾਹਿਬ ਕਹਿੰਦੇ ਆ ਭਾਈ ਤੂੰ ਆਪਣੇ ਉਸ ਪਰਮ ਪਿਤਾ ਪਰਮਾਤਮਾ ਨੂੰ, ਜਿਸਨੇ ਤੈਨੂੰ ਇਹ ਇੰਨੀਆਂ ਬਖਸ਼ਾਂ ਦਿੱਤੀਆਂ ਹੈ, ਤੂੰ ਉਸ ਪਰਮ ਪਿਤਾ ਪਰਮਾਤਮਾ ਨੂੰ ਆਪਣੇ ਮਨ ਦੇ ਵਿੱਚ ਸਾਸ ਸਾਸ ਆਪਣੇ ਚਿੱਤ ਦੇ ਵਿੱਚ ਚਿਤਾਰ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਤੇਰਾ ਸੁੰਦਰ ਰੂਪ, ਸੋ ਪ੍ਰਭ ਸਿਮਰੋ ਸਦਾਇ ਅਨੂਪ। ਤੇ ਜਿਹੜਾ ਬੰਦਾ ਸੰਸਾਰ ਦੇ ਲੋਕਾਂ ਨਾਲ ਕਾਰ ਵਿਹਾਰ ਸਹੀ ਰੱਖਦਾ ਹੈ, ਪੁੰਨ ਦਾਨ ਬਹੁ ਕਰਦਾ ਹੈ, ਪਰਮਾਤਮਾ ਦਾ ਵੀ ਧਿਆਨ ਰੱਖਦਾ ਹੈ, ਤੇ ਗੁਰੂ ਸਾਹਿਬ ਕਹਿੰਦੇ ਕਿ ਉਸ ਦਾ ਰੂਪ ਜਿਹੜਾ ਹੈ ਨਾ, ਉਸ ਨੂੰ ਦੇਖ ਕੇ ਸੰਸਾਰ ਦੇ ਲੋਕ ਜਿਹੜੇ ਆ ਉਹ ਨਮਸਕਾਰਾਂ ਕਰਦੇ, ਖੁਸ਼ ਹੋਣ ਲਏ, ਉਸਨੂੰ ਉਸਦੀ ਸਰੂਪ ਨੂੰ ਦੇਖ ਕੇ ਬੜੇ ਖੁਸ਼ ਹੁੰਦੇ ਆ ਜਦੋਂ ਉਸ ਨੂੰ ਦੇਖਦੇ ਆ, ਤੇ ਲੋਕ ਉਹਨਾਂ ਨੂੰ ਕਹਿੰਦੇ ਆ ਵੀ ਇਹ ਸਾਡਾ ਦਾਨ ਕਰਨ ਵਾਲਾ, ਸਾਨੂੰ ਵੀ ਕੁਛ ਦੇਗਾ, ਸਾਡਾ ਸਹਾਰਾ ਹੈ, ਸਾਡਾ ਸਹਾਈ ਹੈ, ਵਾਹਿਗੁਰੂ ਦੀ ਕਿਰਪਾ ਦੁਆਰਾ ਇਹ ਸਾਡੇ ਨਾਲ ਪਿਆਰ ਕਰਦਾ, ਸਾਡੇ ਨਾਲ ਆਚਾਰ ਵਿਹਾਰ ਜਿਹੜਾ ਸਹੀ ਕਰਦਾ, ਸੱਚ ਦੀ ਗੱਲ ਕਰਦਾ, ਇਸ ਕਰਕੇ ਸੰਸਾਰ ਦੇ ਲੋਕ ਵੀ ਉਸਦਾ ਸਤਿਕਾਰ ਕਰਦੇ ਆ ਉਸਦੇ ਮੁਖ ਨੂੰ ਦੇਖ ਕੇ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਗੁਰੂ ਦੀ ਕਿਰਪਾ ਹੈ ਕਿ ਤੇਰਾ ਇਸ ਤਰ੍ਹਾਂ ਦਾ ਸੁੰਦਰ ਰੂਪ ਹੋ ਗਿਆ ਹੈ, ਤੇਰਾ ਪਰਮਾਤਮਾ ਦੀ ਕਿਰਪਾ ਦੁਆਰਾ ਇਹ ਰੂਪ ਤੇਰਾ ਤੇਜ ਸੁੰਦਰਤਾ ਦੇ ਰਿਹਾ ਹੈ, ਤੇ ਇਹ ਵੀ ਵਾਹਿਗੁਰੂ ਦੀ ਕਿਰਪਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਸ ਕਰਕੇ ਉਸ ਪਰਮਾਤਮਾ ਦੇ ਅਨੂਪ ਸਰੂਪ ਨੂੰ, ਕਿਉਂਕਿ ਜਦੋਂ ਅਸੀਂ ਪਰਮਾਤਮਾ ਦੇ ਅਨੂਪ ਸਰੂਪ ਨੂੰ ਸਿਮਰਨ ਕਰਦੇ ਹਾਂ, ਨਾਮ ਚੇਤੇ ਕਰਦੇ ਹਾਂ, ਤੇ ਅਸੀਂ ਵੀ ਉਸ ਪਰਮਾਤਮਾ ਦੇ ਅਨੂਪ ਸਰੂਪ ਜਿਹੇ ਸੁੰਦਰ ਸਰੂਪ ਵਾਲੇ ਹੋ ਜਾਂਦੇ ਹਾਂ। ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਹ ਉਸ ਅਨੂਪ ਪਰਮਾਤਮਾ ਦੇ ਸੁੰਦਰ ਸਰੂਪ ਨੂੰ ਤੂੰ ਆਪਣੇ ਮਨ ਦੇ ਵਿੱਚ ਸਦਾ ਹੀ ਧਿਆਉਂਦਾ ਰਹਿ, ਸਦਾ ਹੀ ਸਿਮਰਦਾ ਰਹਿ। ਇਹ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਦੇ ਆ। ਅੱਗੇ ਫਿਰ ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਆ, ਜੇ ਪ੍ਰਸਾਦ ਤੇਰੀ ਨੀਕੀ ਜਾਤ, ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਗੁਰੂ ਸਾਹਿਬ ਕਹਿੰਦੇ ਆ ਭਾਈ ਜਿਹੜੀ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਕਰਕੇ ਤੇਰੀ ਨੀਕੀ ਭਾਵ ਸੁੰਦਰ ਜਾਤ ਹੈ। ਜਾਤ ਕਿਹਨੂੰ ਕਹਿੰਦੇ ਆ? ਜਾਤ ਇੱਕ ਆਕਾਰ ਦੇ ਵਿੱਚ ਹੋਣਾ, ਉਸ ਨੂੰ ਕਹਿੰਦੇ ਆ ਜਾਤ। ਬੰਦੇ ਦਾ ਆਕਾਰ ਬੰਦੇ ਦੀ ਜਾਤ ਹੈ, ਪਸ਼ੂਆਂ ਦਾ ਆਕਾਰ ਪਸ਼ੂ ਦੀ ਜਾਤ ਹੈ, ਬ੍ਰਿਕਸ਼ਾਂ ਦਾ ਆਕਾਰ ਬ੍ਰਿਕਸ਼ਾਂ ਦੀ ਜਾਤ ਹੈ, ਤੇ ਇੱਕ ਜਾਤ ਅਸੀਂ ਸੰਸਾਰ ਦੇ ਵਿੱਚ ਵੀ ਬਣਾ ਰੱਖੀ ਹੈ, ਜਾਤ ਪਾਤ ਬਣਾ ਰੱਖੀ ਹੈ।
ਵਰਗਾਂ ਦਾ ਇੱਕ ਸਮੂਹ ਬਣਾ ਰੱਖਿਆ, ਉਹਨਾਂ ਨੂੰ ਅਸੀਂ ਕਹਿੰਦੇ ਹਾਂ ਫਲਾਨੀ ਜਾਤ ਦਾ ਬੰਦਾ ਹੈ, ਫਲਾਨੀ ਭਾਂਤ ਦਾ ਬੰਦਾ ਹੈ, ਫਲਾਨੀ ਜਾਤ ਦਾ ਬੰਦਾ ਹੈ, ਫਲਾਨੇ ਧਰਮ ਦਾ ਬੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਪਰਮਾਤਮਾ ਦੁਆਰੇ ਤੇ ਇਹ ਜਾਤਾਂ ਦਾ ਕੋਈ ਗਿਆਨ ਨਹੀਂ ਹੈ, ਇਹ ਜਾਤਾਂ ਦਾ ਕੋਈ ਮਾਣ ਨਹੀਂ ਹੈ, ਪਰ ਬੰਦੇ ਦੀ ਜਾਤ ਦਾ ਜਿਹੜਾ ਹੈ ਨਾ ਪਰਮਾਤਮਾ ਦੇ ਦੁਆਰੇ ਤੇ ਮਾਣ ਹੈ। ਇਹ ਪਰਮਾਤਮਾ ਨੇ ਬੰਦੇ ਦੀ ਜਾਤ ਨੂੰ ਬਹੁਤ ਸੁੰਦਰ ਬਣਾਇਆ ਹੋਇਆ ਹੈ, ਇਹ ਬੰਦਾ ਜਿਹੜਾ ਹੈ ਪਰਮਾਤਮਾ ਦਾ ਸਰੂਪ ਹੈ, ਇਸ ਕਰਕੇ ਇਹਦੀ ਜਾਤ ਜਿਹੜੀ ਹੈ, ਬੰਦੇ ਦੀ ਜਾਤ ਜਿਹੜੀ ਹੈ, ਬੰਦੇ ਦੀ ਸੂਰਤ ਜਿਹੜੀ ਹੈ, ਬੰਦੇ ਦਾ ਸਰੂਪ ਜਿਹੜਾ ਹੈ ਉਹ ਸੁੰਦਰ ਹੈ। ਪਰਮਾਤਮਾ ਨੇ ਆਪਣੇ ਸਰੂਪ ਜਿਹਾ ਬਣਾਇਆ ਹੈ, ਬੰਦੇ ਦਾ ਸਰੂਪ ਵੀ ਪਰਮਾਤਮਾ ਦੇ ਸਰੂਪ ਦੇ ਉੱਤੇ ਆਧਾਰਿਤ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਵੀ ਉਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦੁਆਰਾ, ਉਸ ਪਰਮ ਪਿਤਾ ਪਰਮਾਤਮਾ ਨੇ ਤੇਰੇ ਤੇ ਕਿਰਪਾ ਕੀਤੀ ਕਿ ਤੈਨੂੰ ਆਪਣਾ ਸਰੂਪ ਦੇ ਦਿੱਤਾ। ਇਹ ਬੰਦੇ ਬੰਦੇ ਦਾ ਸਰੂਪ ਜਿਹੜਾ ਉਹ ਪਰਮਾਤਮਾ ਨੇ ਦਿੱਤਾ ਪਰਮਾਤਮਾ ਬੰਦੇ ਨੂੰ, ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਤੇਰੀ ਇਹ ਜਾਤ ਜਿਹੜੀ ਹੈ ਨਾ, ਜਾਤ ਮੈਂ ਜੋਤ, ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਿਹਾ। ਇਸ ਪਰਮ ਪਿਤਾ ਪਰਮਾਤਮਾ ਦੀ ਸਰੂਪ ਵੀ, ਪਰਮਾਤਮਾ ਦੀ ਜੋਤ ਵੀ ਇਸ ਬੰਦੇ ਦੀ ਜੋਤ ਦੇ ਵਿੱਚ ਹੈ, ਬੰਦੇ ਦੀ ਜਾਤ ਦੇ ਵਿੱਚ ਹੈ। ਤੋ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਵੀ ਇਹ ਪਰਮਾਤਮਾ ਦੀ ਕਿਰਪਾ ਦੁਆਰਾ ਇਹ ਬੰਦੇ ਦੀ ਜਾਤ ਜਿਹੜੀ ਹੈ ਬਹੁਤ ਸੁੰਦਰ ਹੈ। ਤੇ ਗੁਰੂ ਸਾਹਿਬ ਕੀ ਕਹਿੰਦੇ ਆ, ਇਸ ਕਰਕੇ ਭਾਈ ਤੂੰ ਉਸ ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨੇ ਵਜੋਂ ਦਿਨ ਰਾਤ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਰਹੇ, ਕਿਉਂਕਿ ਤੈਨੂੰ ਉਸ ਪਰਮ ਪਿਤਾ ਪਰਮਾਤਮਾ ਨੇ ਬੜੀ ਸੁੰਦਰ ਬੰਦੇ ਦੀ ਜਾਤ ਦਿੱਤੀ ਹੈ। ਪਸ਼ੂਆਂ ਦੀ ਜਾਤ ਨਹੀਂ ਦਿੱਤੀ, ਕੋਈ ਹੋਰ ਪੇੜਾਂ ਦੀ ਜਾਤ ਨਹੀਂ ਦਿੰਦੀ, ਸਭ ਤੋਂ ਸਰਤਾਜ ਜਾਤ ਜਿਹੜੀ ਹੈ ਬੰਦੇ ਦੀ ਜਾਤ ਹੈ, ਮਨੁੱਖ ਦੀ ਜਾਤ ਹੈ। ਇਹ ਸਾਰੇ ਸੰਸਾਰ ਦੀ ਸਰਦਾਰੀ ਮਿਲੀ ਹੋਈ ਹੈ ਇਸ ਬੰਦੇ ਨੂੰ, ਇਸ ਕਰਕੇ ਇਹਦੀ ਜਾਤ ਜਿਹੜੀ ਹੈ ਸੁੰਦਰ ਹੈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਭਾਈ ਹੇ ਮਨੁੱਖ, ਤੂੰ ਉਸ ਪਰਮ ਪਿਤਾ ਪਰਮਾਤਮਾ ਨੂੰ ਸਦਾ ਹੀ ਦਿਨ ਰਾਤ ਆਪਣੇ ਹਿਰਦੇ ਦੇ ਵਿੱਚ ਉਸਦਾ ਨਾਮ ਸਿਮਰਨ ਕਰ, ਵਾਹਿਗੁਰੂ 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 ਕਰਕੇ ਉਸਦਾ ਸ਼ੁਕਰਾਨਾ ਕਰ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਤੇਰੀ ਪੱਤ ਰਹੇ, ਗੁਰ ਪ੍ਰਸਾਦ ਨਾਨਕ ਜਸ ਕਹੇ। ਗੁਰੂ ਸਾਹਿਬ ਕਹਿੰਦੇ ਆ ਵੀ ਜਿਸ ਪਰਮ ਪਿਤਾ ਪਰਮਾਤਮਾ ਦੇ ਪ੍ਰਸਾਦ ਦੁਆਰਾ ਤੇਰੀ ਪੱਤ ਰਹਿੰਦੀ ਆ, ਜਦੋਂ ਤੂੰ ਪਰਮ ਪਿਤਾ ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਦੇ ਸੱਚ ਨੂੰ ਧਾਰਨ ਕਰਕੇ, ਪਰਮਾਤਮਾ ਦੀ ਸੁਮਤ ਨੂੰ ਧਾਰਨ ਕਰਕੇ, ਗੁਰਮਤ ਨੂੰ ਧਾਰਨ ਕਰਕੇ ਤੂੰ ਸੱਚ ਦੇ ਮਾਰਗ ਦੇ ਉੱਤੇ ਸੰਸਾਰ ਦੇ ਵਿੱਚ ਸੱਚ ਦਾ ਆਚਾਰ ਵਿਵਹਾਰ ਕਰਦਾ, ਉਦੋਂ ਤੇਰਾ ਸਰੂਪ ਸੁੰਦਰ ਹੋ ਜਾਂਦਾ, ਉਦੋਂ ਤੂੰ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਵਿੱਚ ਧਿਆਉਂਦਾ ਰਹਿਣਾ, ਤੇ ਉਦੋਂ ਫਿਰ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਨਾਮ ਸਿਮਰਨ ਦੀ ਵਜ੍ਹਾ ਕਰਕੇ ਤੇਰੀ ਦਰਗਾਹ ਦੇ ਵਿੱਚ ਵੀ ਪੱਤ ਹੁੰਦੀ ਹੈ, ਇੱਥੋਂ ਤੂੰ ਪੱਤ ਦੇ ਨਾਲ ਜਾਣਾ ਹੈ। ਗੁਰੂ ਸਾਹਿਬ ਕਹਿੰਦੇ ਆ ਦਰਗਾਹ ਪੈਦਾ ਜਾਏ, ਆਸਾ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਇਹ ਬਖਸ਼ਿਸ਼ ਕਰਦੇ ਆ ਕਿ ਇਹ ਮਨੁੱਖ ਜਿਹੜਾ ਹੈ ਨਾ, ਇਹ ਨਾਮ ਸਿਮਰਨ ਦੀ ਵਜ੍ਹਾ ਕਰਕੇ ਇਸ ਸੰਸਾਰ ਦੇ ਉੱਤੋਂ ਆਇਆ ਤਾਂ ਨੰਗਾ ਸੀ ਇਸ ਸੰਸਾਰ ਦੇ ਵਿੱਚ, ਪਰ ਪਰਮਾਤਮਾ ਦਾ ਨਾਮ ਸਿਮਰਨ ਕਰਕੇ ਇਹ ਪਰਮਾਤਮਾ ਦੀ ਪੱਤ ਦੀ ਜਿਹੜੀ ਲੋਈ ਹੈ, ਪੱਤ ਦਾ ਜਿਹੜਾ ਕੱਪੜਾ ਹੈ ਉਹ ਪਹਿਰ ਕੇ ਜਾਂਦਾ ਹੈ। ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਵੀ ਇਸ ਪਰਮ ਪਿਤਾ ਪਰਮਾਤਮਾ ਦੇ ਦੁਆਰੇ ਦੇ ਉੱਤੇ, ਸੱਚਖੰਡ ਦੇ ਦੁਆਰੇ ਦੇ ਉੱਤੇ ਇਸ ਆਤਮਾ ਦਾ, ਨਾਮ ਸਿਮਰਨ ਕਰਨ ਵਾਲੀ ਆਤਮਾ ਦਾ ਸਨਮਾਨ ਹੁੰਦਾ ਹੈ, ਮਾਨ ਹੁੰਦਾ ਹੈ, ਦਰਗਾਹ ਦੇ ਵਿੱਚ ਇਸ ਦਾ ਮਾਨ ਮਿਲਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਹ ਵੀ ਪਰਮਾਤਮਾ ਦੀ ਕਿਰਪਾ ਹੈ, ਜੇ ਉਹ ਤੇਰੇ ਤੇ ਕਿਰਪਾ ਕਰਦਾ ਤੇ ਤਾਂ ਹੀ ਤੂੰ ਨਾਮ ਸਿਮਰਨ ਕਰਦਾ ਹੈ, ਤਾਂ ਹੀ ਤੂੰ ਪੱਤ ਦਾ ਕੱਪੜਾ ਪ੍ਰਾਪਤ ਕਰਦਾ ਹੈ। ਤੇ ਇਸ ਕਰਕੇ ਭਾਈ ਉਸ ਪਰਮ ਪਿਤਾ ਪਰਮਾਤਮਾ ਦਾ ਪ੍ਰਸਾਦ ਹੈ ਕਿ ਤੇਰੀ ਇਹ ਦਰਗਾਹ ਦੇ ਵਿੱਚ ਪੱਤ ਰਹਿੰਦੀ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਕੀ ਕਰੇ, ਗੁਰ ਪ੍ਰਸਾਦ ਨਾਨਕ ਜਸ ਕਹੇ। ਇਸ ਕਰਕੇ ਹੇ ਗੁਰਮੁਖ ਪਿਆਰਿਆ, ਤੂੰ ਗੁਰੂ ਦਾ ਪ੍ਰਸਾਦ ਹੋਰ ਪ੍ਰਾਪਤ ਕਰਕੇ, ਗੁਰੂ ਦੀ ਕਿਰਪਾ ਦੁਆਰਾ ਹੋਰ ਪਰਮਾਤਮਾ ਦਾ ਜਸ ਕਰਦਾ ਹੋਇਆ, ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੋਇਆ ਤੂੰ ਆਪਣਾ ਜੀਵਨ ਬਤੀਤ ਕਰ, ਤਾਂ ਕਿ ਤੇਰੀ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਹੋਵੇ, ਤੇਰੀ ਪੱਤ ਰਹੇ, ਤੇਰੀ ਤੂੰ ਇਸ ਸੰਸਾਰ ਦੇ ਵਿੱਚੋਂ ਪੈਦਾ ਹੋਇਆ ਜਾਏ, ਨਾਮ ਦੀ ਪੱਤ ਦਾ ਵਸਤਰ ਪਹਿਰਦਾ ਹੋਇਆ ਤੂੰ ਇਸ ਸੰਸਾਰ ਦੇ ਵਿੱਚੋਂ ਵਿਦਾ ਹੋਵੇ, ਤੇ ਅੱਗੇ ਜਾ ਕੇ ਇਹ ਵਸਤਰ ਪਹਿਰੇ ਸਮੇਤ ਤੇਰੀ ਪੱਤ ਹੋਵੇ, ਤੇਰੀ ਇੱਜ਼ਤ ਰਵੇ, ਤੇਰੇ ਪਰਦੇ ਟਕੇ ਜਾਣ,
ਇਹ ਪਰਮਾਤਮਾ ਤੇਰੇ ਪਰਦੇ ਢੱਕੇ, ਇਹ ਨਾਮ ਸਿਮਰਨ ਦੇ ਸਦਕਾ ਸਾਰਾ ਕਰਮ ਹੋਣਾ ਭਾਈ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਹੈ ਗੁਰ ਪ੍ਰਸਾਦ ਨਾਨਕ ਜਸ ਕਹੈ। ਤੋ ਸਾਧ ਸੰਗਤ ਜੀ, ਇਹ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਭਾਈ, ਜੇ ਤੂੰ ਪਰਮਾਤਮਾ ਦਾ ਨਾਮ ਸਿਮਰਨ ਕਰੇਗਾ ਨਾ, ਤੇ ਇਸ ਸੰਸਾਰ ਦੇ ਵਿੱਚ ਵੀ ਤੇਰੀ ਪੱਤ ਰਹੇਗੀ, ਤੇਰਾ ਨਾਮ ਦਾ ਪਰਦਾ ਹੈ ਜਿਹੜਾ ਤੇਰੀ ਉਹ ਲਾਜ ਰੱਖੇਗਾ, ਤੇ ਅੱਗੇ ਸੰਸਾਰ ਦੇ ਵਿੱਚ ਵੀ ਇਹ ਪਰਮਾਤਮਾ ਦਾ ਜਸ ਕਹਿਆ ਹੋਇਆ ਜਿਹੜਾ ਇਹ ਤੇਰਾ ਪਰਦਾ ਰੱਖੇਗਾ। ਉਹ ਪਰਮ ਪਿਤਾ ਪਰਮਾਤਮਾ ਜਿਹੜਾ ਇਸ ਦਾ ਸੇਵਕ ਹੋ ਜਾਂਦਾ ਹੈ, ਸੇਵਕ ਹੋ ਕੇ ਨਾਮ ਸਿਮਰਨ ਕਰਦਾ ਹੈ, ਉਸ ਦੀ ਉਹ ਪੱਤ ਇਸ ਤਰ੍ਹਾਂ ਨਾਲ ਢੱਕ ਲੈਂਦਾ ਹੈ, ਆਪਣੇ ਨਾਮ ਦਾ ਪਰਦਾ ਦੇ ਕੇ, ਕੱਪੜਾ ਦੇ ਕੇ ਉਹ ਪਰਮ ਪਿਤਾ ਪਰਮਾਤਮਾ ਆਪਣੇ ਸੇਵਕ ਦੀ ਪੱਤ ਢੱਕ ਰੱਖ ਲੈਂਦਾ। ਅੱਗੇ ਹੁਣ ਗੁਰੂ ਸਾਹਿਬ ਕੀ ਕਹਿੰਦੇ ਹੈ, ਜੇ ਪ੍ਰਸਾਦ ਸੁਣੈ ਕਰਨ ਨਾਦ, ਜੇ ਪ੍ਰਸਾਦ ਪੇਖੈ ਬਿਸਮਾਦ, ਜੇ ਪ੍ਰਸਾਦ ਬੋਲੈ ਅੰਮ੍ਰਿਤ ਰਸਣਾ, ਜੇ ਪ੍ਰਸਾਦ ਸੁਖ ਸਹਿਜੇ ਵਸਣਾ, ਜੇ ਪ੍ਰਸਾਦ ਹਸਤ ਕਰ ਚੱਲੈ, ਜੇ ਪ੍ਰਸਾਦ ਸੰਪੂਰਨ ਫਲੈ, ਜੇ ਪ੍ਰਸਾਦ ਪਰਮ ਗਤ ਪਾਵੈ, ਜੇ ਪ੍ਰਸਾਦ ਸੁਖ ਸਹਿਜ ਸਮਾਵੈ, ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ, ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਤੋ ਸਤਸੰਗ ਜੀ, ਇਹ ਛੇਵੀਂ ਅਸ਼ਟਪਦੀ ਦੀ ਛੇਵੀਂ ਪਦੀ ਆਪਣੇ ਸਰਵਣ ਕੀਤੀ ਹੈ, ਔਰ ਗੁਰੂ ਸਾਹਿਬ ਸਾਨੂੰ ਇਸ ਦੇ ਵਿੱਚ ਵੀ ਪਰਮਾਤਮਾ ਦੀ ਬਖਸ਼ਾਂ ਦੀ ਗੱਲ ਕਰਦੇ ਹੈ, ਔਰ ਸਾਨੂੰ ਇਹ ਧਿਆਨ ਦਵਾਉਂਦੇ ਆ ਕਿ ਭਾਈ ਐਸੀਆਂ ਐਸੀਆਂ ਪਰਮਾਤਮਾ ਦੀਆਂ ਬਖਸ਼ਾਂ ਤੁਹਾਨੂੰ ਮਿਲਦੀਆਂ, ਇਹ ਪਰਮਾਤਮਾ ਦੀਆਂ ਬਖਸ਼ਾਂ ਮਿਲਦੀਆਂ ਤਾਂ ਹੀ ਤੁਸੀਂ ਇਸ ਸੰਸਾਰ ਦੇ ਵਿੱਚ ਐਸੇ ਐਸੇ ਕਰਮ ਕਰਦੇ ਹੋ। ਗੁਰੂ ਸਾਹਿਬ ਕੀ ਸਮਝਾਉਂਦੇ ਹੈ, ਬਖਸ਼ਿਸ਼ ਕਰ ਰਹੇ ਆ ਗੁਰੂ ਸਾਹਿਬ, ਜੇ ਪ੍ਰਸਾਦ ਸੁਣੈ ਕਰਨ ਨਾਦ, ਜੇ ਪ੍ਰਸਾਦ ਪੇਖੈ ਬਿਸਮਾਦ। ਜਦੋਂ ਕੋਈ ਗੁਰੂ ਦਾ ਪਿਆਰਾ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੋਇਆ ਸੱਚ ਦੇ ਕਰਮ ਕਰਦਾ ਹੈ, ਸੰਸਾਰ ਦਾ ਭਲਾ ਕਰਦਾ ਹੈ, ਸੰਸਾਰ ਦੇ ਵਿੱਚ ਉਸ ਦਾ ਸਰੂਪ ਜਿਹੜਾ ਹੈ ਸੁੰਦਰ ਹੋ ਜਾਂਦਾ ਹੈ, ਉਸ ਦੀ ਮਾਨ ਸੰਸਾਰ ਦੇ ਵਿੱਚ ਵੀ ਹੁੰਦਾ ਹੈ ਔਰ ਅੱਗੇ ਦਰਗਾਹ ਦੇ ਵਿੱਚ ਹੁੰਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ, ਜਦ ਐਸੀ ਅਵਸਥਾ ਦਾ ਬੰਦਾ ਹੋ ਜਾਂਦਾ ਹੈ ਨਾ, ਤੇ ਉਸ ਗੁਰਮੁਖ ਪਿਆਰੇ ਦੇ ਕੰਨਾਂ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੁਆਰਾ ਇੱਕ ਨਾਦ, ਜਿਸ ਨੂੰ ਅਸੀਂ ਅਨਹਦ ਨਾਦ ਕਹਿੰਦੇ ਹਾਂ, ਅਨਹਦ ਧੁਨ ਕਹਿੰਦੇ ਹਾਂ, ਨਾਮ ਧੁਨ ਕਹਿੰਦੇ ਹਾਂ, ਸ਼ਬਦ ਧੁਨ ਕਹਿੰਦੇ ਹਾਂ, ਇਹ ਸਾਰੇ ਹੀ ਜਿਹੜੇ ਹੈ ਇੱਕ ਹੀ ਚੀਜ਼ ਦੇ ਨਾਮ ਹੈ ਕਿ ਇੱਕ ਅਨਹਦ ਧੁਨ ਜਿਹੜੀ ਹੈ ਉਹ ਸਾਡੇ ਕੰਨਾਂ ਦੁਆਰਾ ਸਾਨੂੰ ਸੁਣਦੀ ਹੈ, ਸਾਡੇ ਦਸਵੇਂ ਦੁਆਰ ਦੇ ਵਿੱਚ ਵੱਜਣੀ ਸ਼ੁਰੂ ਹੋ ਜਾਂਦੀ ਹੈ ਗੁਰੂ ਦੀ ਬਖਸ਼ਿਸ਼ ਦੁਆਰਾ। ਐਸੀ ਪਰਮਾਤਮਾ ਕਿਰਪਾ ਕਰਦਾ ਕਿ ਉਸ ਨੂੰ ਉਹ ਪਰਮ ਪਿਤਾ ਪਰਮਾਤਮਾ ਗੁਰੂ ਪਿਆਰੇ ਦੇ ਹਿਰਦੇ ਦੇ ਵਿੱਚ ਬਿਰਾਜਮਾਨ ਹੋ ਕੇ ਆਪਣੀ ਅਪਸਤੁਤੀ ਜਿਹੜੀ ਹੈ ਉਹ ਦਰਜ ਕਰਵਾਉਣੀ ਸ਼ੁਰੂ ਕਰ ਦਿੰਦਾ, ਔਰ ਉਸ ਦੇ ਦਸਵੇਂ ਦੁਆਰ ਦੇ ਵਿੱਚ ਇਹ ਅਨਹਦ ਨਾਦ ਜਿਹੜਾ ਹੈ ਵੱਜਣਾ ਸ਼ੁਰੂ ਹੋ ਜਾਂਦਾ ਔਰ ਕੰਨਾਂ ਨਾਲ ਇਹ ਸੁਣਦਾ ਹੈ। ਇਸੇ ਕਰਕੇ ਗੁਰੂ ਤੀਜੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਆਨੰਦ ਸਾਹਿਬ ਦੇ ਵਿੱਚ ਸਾਰੀ ਬਖਸ਼ਿਸ਼ ਪਰਮਾਤਮਾ ਦੀ ਕਿਵੇਂ ਪ੍ਰਾਪਤ ਕਰਨੀ ਹੈ ਔਰ ਕਿਵੇਂ ਇਹ ਅਸੀਂ ਆਨੰਦ ਨੂੰ ਪ੍ਰਾਪਤ ਕਰ ਸਕਦੇ ਹਾਂ ਤੇ ਇਹ ਸਮਝਾਇਆ, ਔਰ ਅਖੀਰ ਦੇ 40ਵੀਂ ਪੌੜੀ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਸਮਝਾਇਆ, ਆਨੰਦ ਸੁਣੋ ਵਡ ਪਾਗੀਓ ਸਗਲ ਮਨੋਰਥ ਪੂਰੇ, ਪਾਰ ਬਰਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਸੰਤ ਸਾਜਣ ਪਏ ਸਰਸੇ ਪੂਰੇ ਗੁਰ ਤੇ ਜਾਣੀ, ਸੁਣਤੇ ਪੁਨੀਤ ਕਹਿਤੇ ਪਵਿੱਤ ਸਤਿਗੁਰ ਰਿਆ ਪਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ
ਵਾਜੇ ਅਨ ਹੱਦ ਤੂਰੇ। ਤੇ ਗੁਰੂ ਸਾਹਿਬ ਸਾਨੂੰ ਇੱਥੇ ਸਮਝਾਉਂਦੇ ਆ ਕਿ ਜਿਹੜੇ ਬੰਦੇ ਬਿਨੇਵੰਤ ਹੋ ਕੇ ਪਰਮਾਤਮਾ ਨੂੰ ਰੋਜ਼ ਬੇਨਤੀ ਲਾਉਂਦੇ ਆ, ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰੋ, ਉਹਨਾਂ ਦੇ ਉੱਤੇ ਪਰਮਾਤਮਾ ਦੀਆਂ ਹੋਰ ਪਦਾਰਥਾਂ ਦੀਆਂ ਕਿਰਪਾ ਤਾਂ ਵਰਸਦੀਆਂ ਹੀ ਵਰਸਦੀਆਂ, ਉਹ ਅਨਹੱਦ ਧੁਨ ਦੀ ਬਖਸ਼ਿਸ਼ ਵੀ ਪ੍ਰਾਪਤ ਹੋ ਜਾਂਦੀ ਹੈ। ਗੁਰੂ ਸਾਹਿਬ ਕਹਿੰਦੇ ਆ ਵਾਜੇ ਅਨਹੱਦ ਤੂਰੇ, ਤੇ ਇਹ ਅਨਹੱਦ ਧੁਰ ਜਿਹੜੀ ਹੈ ਨਾ, ਇਹ ਸਾਨੂੰ ਦਸਵੇਂ ਦੁਆਰ ਦੇ ਵਿੱਚ ਸੁਣਨੀ ਸ਼ੁਰੂ ਹੋ ਜਾਂਦੀ ਹੈ ਗੁਰੂ ਦੀ ਕਿਰਪਾ ਦੁਆਰਾ, ਇਹ ਗੁਰੂ ਦੀ ਬਖਸ਼ਿਸ਼ ਹੈ। ਤੇ ਗੁਰੂ ਸਾਹਿਬ ਇਸ ਕਰਕੇ ਕਹਿੰਦੇ ਆ ਭਾਈ ਜਦੋਂ ਤੇਰੇ ਕੰਨਾਂ ਦੇ ਵਿੱਚ ਅਨਹੱਦ ਨਾਦ ਵੱਜਣਾ ਸ਼ੁਰੂ ਹੋ ਜਾਂਦਾ ਹੈ ਨਾ, ਤੂੰ ਇਸ ਤਰ੍ਹਾਂ ਦੇ ਨਾਲ ਉਸ ਪਰਮ ਪਿਤਾ ਪਰਮਾਤਮਾ ਨੂੰ ਦਰਸਦਾਰੇ ਕਰਨੇ ਸ਼ੁਰੂ ਕਰ ਦਿੰਦਾ, ਤੈਨੂੰ ਉਹ ਪਰਮ ਪਿਤਾ ਪਰਮਾਤਮਾ ਆਪਣੇ ਹਿਰਦੇ ਦੇ ਵਿੱਚ ਤਾਂ ਬਿਰਾਜਮਾਨ ਹੁੰਦਾ ਹੀ ਹੁੰਦਾ ਹੈ, ਤੇਰੇ ਹਿਰਦੇ ਦੇ ਵਿੱਚ ਬਿਰਾਜਮਾਨ ਹੋ ਕੇ ਇਹ ਨਾਦ ਵੱਜਦਾ ਹੈ, ਪਰਮਾਤਮਾ ਆਪਣੀ ਨਿਸ਼ਾਨੀ ਪ੍ਰਗਟ ਕਰ ਦਿੰਦਾ ਮੈਂ ਤੇਰੇ ਹਿਰਦੇ ਦੇ ਵਿੱਚ ਬਿਰਾਜਮਾਨ ਹੈ, ਤੇ ਤੂੰ ਇਸ ਤਰ੍ਹਾਂ ਦੇ ਨਾਲ ਉਸਦੇ ਵਿਸਮਾਦ ਦਰਸ਼ਨ ਵੀ ਕਰਦਾ ਹੈ, ਉਸ ਨੂੰ ਵਿਸਮਾਦ ਰੂਪ ਦੇ ਵਿੱਚ ਪੇਖਦਾ ਵੀ ਹੈ। ਪੇਖਣਾ ਕੀ ਹੁੰਦਾ ਕਿ ਅੱਖਾਂ ਦੇ ਨਾਲ ਸਾਨੂੰ ਸਾਕਸ਼ਾਤ ਨਹੀਂ ਦਿਸਦਾ, ਪੇਖਣਾ ਗੁਰੂ ਸਾਹਿਬ ਕਹਿੰਦੇ ਆ ਕਿ ਪੇਖਣਾ ਇਹ ਹੈ ਕਿ ਅਸੀਂ ਅਨੁਭਵ ਦੁਆਰਾ ਉਸ ਪਰਮਾਤਮਾ ਦਾ ਦਰਸਦਾਰਾ ਕਰ ਲੈਂਦੇ ਹਾਂ, ਵਿਸਮਾਦ ਅਵਸਥਾ ਨੂੰ ਪ੍ਰਾਪਤ ਕਰ ਲੈਂਦੇ ਹਾਂ, ਔਰ ਸਾਨੂੰ ਪਰਮ ਪਿਤਾ ਪਰਮਾਤਮਾ ਦੇ ਅਨੁਭਵ ਦੁਆਰਾ ਦਰਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਸ ਕਰਕੇ ਤੂੰ ਉਸ ਪਰਮਾਤਮਾ ਦੀ ਕਿਰਪਾ ਦੁਆਰਾ ਹੀ ਇਹ ਵਿਸਮਾਦ ਅਵਸਥਾ ਨੂੰ ਪ੍ਰਾਪਤ ਹੋਣਾ ਕਿ ਤੈਨੂੰ ਪਰਮ ਪਿਤਾ ਪਰਮਾਤਮਾ ਦੇ ਦਰਸਦਾਰੇ ਹੋ ਜਾਂਦੇ ਆ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਣਾ, ਜੇ ਪ੍ਰਸਾਦ ਸੁਖ ਸਹਿਜੇ ਵਸਣਾ। ਇਹ ਗੁਰੂ ਸਾਹਿਬ ਹੁਣ ਬ੍ਰਹਮ ਗਿਆਨੀ ਦੀ ਅਵਸਥਾ ਸਾਨੂੰ ਦੱਸ ਰਹੇ ਆ ਕਿ ਭਾਈ ਜਦੋਂ ਕੋਈ ਗੁਰੂ ਦਾ ਪਿਆਰਾ ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੋਇਆ ਪਰਮਾਤਮਾ ਦਾ ਓਟ ਆਸਰਾ ਤੱਕ ਕੇ ਪਰਮਾਤਮਾ ਨੂੰ ਸਦਾ ਹੀ ਆਪਣੇ ਹਿਰਦੇ ਦੇ ਵਿੱਚ ਰੱਖਦਾ, ਤੇ ਉਸ ਨੂੰ ਉਦੋਂ ਉਸ ਗੁਰਮੁਖ ਪਿਆਰੇ ਨੂੰ ਐਸੀਆਂ ਅਵਸਥਾਵਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਕਿ ਉਹਦੇ ਕੰਨਾਂ ਦੇ ਵਿੱਚ ਅਨਹੱਦ ਨਾਦ ਵੱਜਣਾ ਸ਼ੁਰੂ ਹੋ ਜਾਂਦਾ ਹੈ, ਉਸ ਨੂੰ ਪਰਮ ਪਿਤਾ ਪਰਮਾਤਮਾ ਦੇ ਦਰਸਦਾਰੇ ਹੋ ਜਾਂਦੇ ਹੈ। ਤੇ ਅੱਗੇ ਫਿਰ ਗੁਰੂ ਸਾਹਿਬ ਕਹਿੰਦੇ ਆ ਕਿ ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਣਾ, ਤੇ ਉਹ ਗੁਰਮੁਖ ਪਿਆਰਾ ਜੋ ਵੀ ਬੋਲਦਾ ਹੈ ਨਾ, ਉਹ ਪਰਮਾਤਮਾ ਦੀ ਕਿਰਪਾ ਦੁਆਰਾ ਅੰਮ੍ਰਿਤ ਰਸ ਬੋਲਦਾ ਹੈ, ਭਾਵ ਜੋ ਵੀ ਬੋਲਦਾ ਹੈ ਨਾ ਉਹ ਪੂਰਨ ਹੋ ਜਾਂਦਾ, ਔਰ ਗੁਰਮੁਖ ਪਿਆਰਿਆਂ ਦਾ ਪਰਮਾਤਮਾ ਦਾ ਜੋ ਵੀ ਬੋਲਦੇ ਹੈ ਉਹ ਅੰਮ੍ਰਿਤ ਰਸ ਦਾ ਅਨੁਭਵ ਦਿੰਦਾ ਹੈ, ਜਿਸ ਦੇ ਪ੍ਰਤੀ ਵੀ ਕੋਈ ਬਖਸ਼ਿਸ਼ ਪਰਮਾਤਮਾ ਦੀ ਕਿਰਪਾ ਦੁਆਰਾ ਉਹ ਗੁਰਮੁਖ ਪਿਆਰੇ ਬੋਲ ਦਿੰਦੇ ਹੈ, ਤੇ ਉਹ ਪਰਮ ਪਿਤਾ ਪਰਮਾਤਮਾ ਦੀ ਬਖਸ਼ਿਸ਼ ਦੁਆਰਾ ਉਹਨਾਂ ਦੇ ਬੋਲ ਜਿਹੜੇ ਆ ਉਹ ਪੂਰਨ ਹੋ ਜਾਂਦੇ ਆ, ਇਸ ਕਰਕੇ ਅੰਮ੍ਰਿਤ ਰੂਪ ਧਾਰਨ ਕਰ ਲੈਂਦੇ ਆ। ਤੋ ਸਾਧ ਸੰਗਤ ਜੀ, ਜਦੋਂ ਗੁਰਮੁਖ ਪਿਆਰੇ ਫਿਰ ਇਹ ਬੋਲਦੇ ਆ ਨਾ, ਤੇ ਇਹ ਬ੍ਰਹਮ ਗਿਆਨੀ ਜੋ ਵੀ ਬੋਲਦੇ ਆ ਇਹ ਅੰਮ੍ਰਿਤ ਰਸ ਰੂਪ ਹੁੰਦਾ, ਕਿਉਂਕਿ ਇਹ ਪੂਰਨ ਹੋ ਜਾਂਦਾ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਸੁਖ ਸਹਿਜੇ ਵਸਣਾ, ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਉਦੋਂ ਇਹ ਗੁਰਮੁਖ ਪਿਆਰੇ ਬ੍ਰਹਮ ਗਿਆਨੀ ਲੋਕ ਜਿਹੜੇ ਹੈ ਨਾ ਸੁਖ ਸਹਿਜ ਦੇ ਵਿੱਚ ਉਹਨਾਂ ਦੇ ਅੰਤਰ ਹਿਰਦੇ ਦੇ ਵਿੱਚ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਸਰੀਰ ਦੇ ਵਿੱਚ ਹਮੇਸ਼ਾ ਸੁੱਖ ਬਣਿਆ ਰਹਿੰਦਾ ਹੈ, ਔਰ ਉਹ ਸਹਿਜ ਅਵਸਥਾ ਨੂੰ ਪ੍ਰਾਪਤ ਹੁੰਦੇ ਹੈ ਪਰਮਾਤਮਾ ਦਾ ਹੁਕਮ ਮੰਨਦੇ ਹੋਏ, ਹਰ ਹੁਕਮ ਜਿਹੜਾ ਪਰਮਾਤਮਾ ਦਾ, ਹਰ ਕਰਮ ਜਿਹੜਾ ਹੈ ਉਹ ਪਰਮਾਤਮਾ ਦਾ ਕੀਤਾ ਹੋਇਆ ਮੰਨਦੇ ਹੈ, ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਵੀ ਉਸ ਇਸ ਸੰਸਾਰ ਦੇ ਵਿੱਚ ਜਿਹੜਾ ਨਾ ਸੁੱਖ ਔਰ ਸਹਿਜ ਦੇ ਵਿੱਚ ਗੁਰਮੁਖ ਪਿਆਰੇ ਵਸਦੇ ਆ, ਉਹਨਾਂ ਨੂੰ ਕੋਈ ਕਿਸੇ ਪਾਸਿਓਂ ਕੋਈ ਦੁੱਖ ਨਹੀਂ ਹੁੰਦਾ, ਕੋਈ ਕਾੜਾ ਨਹੀਂ ਹੁੰਦਾ, ਕੋਈ ਭੈ ਨਹੀਂ ਹੁੰਦਾ, ਉਹ ਸਭ ਨਿਰਡਰ, ਕਿਉਂਕਿ ਗੁਰੂ ਸਾਹਿਬ ਕਹਿੰਦੇ ਆ ਕਿ ਜਿਸ ਪਰਮ ਪਿਤਾ ਪਰਮਾਤਮਾ ਨੂੰ ਅਸੀਂ ਨਾਮ ਸਿਮਰਨ ਕਰਕੇ ਧਿਆਨ ਕਰਦੇ ਹਾਂ, ਸਿਮਰਨਾ ਕਰਦੇ ਹਾਂ, ਚੇਤੇ ਕਰਦੇ ਹਾਂ, ਉਸਨੂੰ ਪੇਖਦੇ ਹਾਂ, ਉਸ ਦੇ ਗੁਣ ਜਿਹੜੇ ਹੈ ਉਹ ਸਾਡੇ ਵਿੱਚ ਆ ਜਾਂਦੇ ਹੈ, ਤੇ ਪਰਮਾਤਮਾ ਵੀ ਨਿਡਰ ਹੈ, ਪਰਮਾਤਮਾ ਵੀ ਨਿਰਵੈਰ ਹੈ। ਗੁਰੂ ਸਾਹਿਬ ਕਹਿੰਦੇ ਆ ਨਾ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ। ਇਹ ਗੁਰਪ੍ਰਸਾਦ ਦੁਆਰਾ ਸਾਰੇ ਦੇ ਸਾਰੇ ਗੁਣ ਜਿਹੜੇ ਹੈ ਪਰਮਾਤਮਾ ਵਾਲੇ ਉਹ ਗੁਰਮੁਖ ਪਿਆਰਾਂ ਵਿੱਚ ਬ੍ਰਹਮ ਗਿਆਨੀਆਂ ਵਿੱਚ ਆ ਜਾਂਦੇ ਆ, ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਵੀ ਉਹਨਾਂ ਨੂੰ ਕੋਈ ਕਿਸੇ ਪਾਸਿਓਂ ਭੈ ਨਹੀਂ ਹੁੰਦਾ, ਕਿਸੇ ਪਾਸਿਓਂ ਡਰ ਨਹੀਂ ਹੁੰਦਾ, ਉਹ ਹਮੇਸ਼ਾ ਸੁੱਖ ਦੇ ਵਿੱਚ ਔਰ ਸਹਿਜ ਦੇ ਵਿੱਚ ਆਪਣਾ ਜੀਵਨ ਬਿਤਾਉਂਦੇ ਆ। ਇਹ ਐਸੀ ਅਵਸਥਾ ਗੁਰੂ ਸਾਹਿਬ ਇਹ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਸਾਨੂੰ ਪ੍ਰਗਟ ਕਰ ਰਹੇ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਆ ਕਿ ਜੇ ਪ੍ਰਸਾਦ ਹਸਤ ਕਰ ਚਲੈ, ਜੇ ਪ੍ਰਸਾਦ ਸੰਪੂਰਨ ਫਲੈ,
ਗੁਰੂ ਸਾਹਿਬ ਕਹਿੰਦੇ ਆ ਵੀ ਜਿਸ ਬੰਦੇ ਨੂੰ ਕੋਈ ਭੈ ਨਹੀਂ ਹੁੰਦਾ, ਜਿਸ ਬੰਦੇ ਨੂੰ ਕੋਈ ਡਰ ਨਹੀਂ ਹੁੰਦਾ ਤੇ ਉਹ ਸਹਿਜ ਦੇ ਵਿੱਚ ਚੱਲਦਾ ਸੰਸਾਰ ਦੇ ਵਿੱਚ, ਉਸਨੂੰ ਕਿਸੇ ਦਾ ਡਰ ਤਾਂ ਹੁੰਦਾ ਨਹੀਂ ਹੈ, ਉਹ ਆਪਣੀ ਮਸਤੀ ਦੇ ਵਿੱਚ ਚੱਲਦਾ ਤੇ ਜਿਵੇਂ ਹਾਥੀ ਚੱਲਦਾ ਨਾ, ਹਾਥੀ ਨੂੰ ਕਿਸੇ ਕੁੱਤੇ ਭੌਂਕਦੇ ਰਹਿੰਦੇ ਆ, ਉਹਨੂੰ ਕੋਈ ਡਰ ਨਹੀਂ ਹੁੰਦਾ। ਇਸੇ ਤਰ੍ਹਾਂ ਇਹ ਸੰਸਾਰ ਦੇ ਬ੍ਰਹਮ ਗਿਆਨੀ ਲੋਕ ਪਰਮਾਤਮਾ ਨੂੰ ਪ੍ਰਾਪਤ ਹੁੰਦੇ ਆ, ਜਿਹੜੇ ਇਹ ਸਹਿਜ ਦੇ ਵਿੱਚ ਵੱਸਦੇ ਆ ਔਰ ਸੁੱਖ ਪ੍ਰਾਪਤ ਹੁੰਦਾ ਇਹਨਾਂ ਨੂੰ, ਔਰ ਇਹ ਜਦੋਂ ਵੀ ਸੰਸਾਰ ਦੇ ਵਿੱਚ ਧਰਤੀ ਦੇ ਉੱਤੇ ਚੱਲਦੇ ਆ ਨਾ, ਤੇ ਉਦੋਂ ਇਹ ਹਾਥੀ ਵਾਲੀ ਮਸਤ ਚਾਲ ਹੁੰਦੀ ਹੈ, ਇਹਨਾਂ ਨੂੰ ਕਿਸੇ ਪਾਸਿਓਂ ਕੋਈ ਭੈ ਨਹੀਂ ਹੁੰਦਾ, ਕਿਸੇ ਪਾਸਿਓਂ ਕੋਈ ਕਾੜਾ ਨਹੀਂ ਹੁੰਦਾ, ਕਿਸੇ ਪਾਸਿਓਂ ਕੋਈ ਦੁੱਖ ਨਹੀਂ ਹੁੰਦਾ। ਇਹ ਸਦਾ ਆਪਣੀ ਮਸਤੀ ਪਰਮਾਤਮਾ ਦੀ ਰਜ਼ਾ ਦੇ ਵਿੱਚ, ਪਰਮਾਤਮਾ ਦੀ ਮਸਤੀ ਦੇ ਵਿੱਚ ਇਹ ਹਮੇਸ਼ਾ ਚੱਲਦੇ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਜੇ ਪ੍ਰਸਾਦ ਹਸਤ ਕਰ ਚੱਲੇ, ਬ੍ਰਹਮ ਗਿਆਨੀ ਲੋਕ ਜਿਹੜੇ ਆ ਹਸਤੀ ਪਰਮਾਤਮਾ ਦੀ ਮਸਤੀ, ਹਾਥੀ ਵਾਲੀ ਮਸਤੀ, ਇਹ ਐਸੀ ਅਵਸਥਾ ਦੇ ਵਿੱਚ ਇਹ ਆਪਣਾ ਚਾਲ ਚੱਲਣ ਜਿਹੜਾ ਹੈ ਇਸ ਧਰਤੀ ਦੇ ਉੱਤੇ ਚੱਲਦੇ ਹੈ। ਤੇ ਗੁਰੂ ਸਾਹਿਬ ਅੱਗੇ ਕੀ ਕਹਿੰਦੇ ਆ, ਜੇ ਪ੍ਰਸਾਦ ਸੰਪੂਰਨ ਫਲ ਹੈ, ਤੇ ਜਿਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦੁਆਰਾ ਤੈਨੂੰ ਸਾਰੇ ਜੀਵਨ ਦੇ ਵਿੱਚ ਹੀ ਸਾਰਾ ਸੰਪੂਰਨ ਫਲ ਭਾਵ ਅੰਮ੍ਰਿਤ ਨਾਮ ਹੀ ਪ੍ਰਾਪਤ ਹੁੰਦਾ ਹੈ, ਸੁੱਖ ਹੀ ਪ੍ਰਾਪਤ ਹੁੰਦਾ ਹੈ, ਤੇ ਤੂੰ ਇਹ ਫਲ ਨੂੰ ਪ੍ਰਾਪਤ ਕਰਦਾ ਹੋਇਆ ਭਰਪੂਰ ਅਵਸਥਾ ਦੇ ਵਿੱਚ ਸਾਰੇ ਪਰਮਾਤਮਾ ਦੇ ਭੰਡਾਰਿਆਂ ਦਾ ਸੁੱਖ ਜਿਹੜਾ ਹੈ, ਨੌ ਨਿਧੀਆਂ ਦਾ ਸੁੱਖ ਜਿਹੜਾ ਹੈ ਉਹ ਤੂੰ ਪ੍ਰਾਪਤ ਕਰ ਲੈਂਦਾ। ਇਹ ਐਸੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਇਹ ਸਾਰੀ ਗੁਰੂ ਸਾਹਿਬ ਕਹਿੰਦੇ ਆ ਵੀ ਉਸ ਪਰਮ ਪਿਤਾ ਪਰਮਾਤਮਾ ਦੀ ਹੀ ਬਖਸ਼ਿਸ਼ ਹੈ ਕਿ ਤੈਨੂੰ ਨੌ ਨਿਧਾਂ 18 ਸਿੱਧੀਆਂ ਪ੍ਰਾਪਤ ਹੋ ਜਾਂਦੀਆਂ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਪਰਮ ਗਤ ਪਾਵੈ, ਤੇ ਫਿਰ ਐਸਾ ਗੁਰਮੁਖ ਪਿਆਰਾ ਜਿਹੜਾ ਹੈ ਨਾ, ਉਹ ਪਰਮਾਤਮਾ ਦੀ ਕਿਰਪਾ ਦੁਆਰਾ ਪਰਮ ਪਦ ਨੂੰ ਪ੍ਰਾਪਤ ਹੋ ਜਾਂਦਾ ਹੈ। ਪਰਮ ਪਦ ਕੀ ਹੈ ਕਿ ਇਹ ਪਰਮ ਪਦ ਐਸੀ ਅਵਸਥਾ ਦਾ ਨਾਮ ਹੈ ਕਿ ਅਸੀਂ ਜਦੋਂ ਭਗਤੀ ਕਰਦੇ ਹਾਂ ਨਾ, ਉਦੋਂ ਪਰਮਾਤਮਾ ਨੂੰ ਪਿਆਰ ਕਰਦੇ ਹਾਂ, ਪਰ ਜਦੋਂ ਸਾਡਾ ਪਿਆਰ ਪਰਮਾਤਮਾ ਨਾਲ ਇੰਨਾ ਅਥਾਹ ਬਣ ਜਾਂਦਾ ਹੈ, ਉਦੋਂ ਪਰਮਾਤਮਾ ਸਾਨੂੰ ਬਖਸ਼ਿਸ਼ ਕਰਕੇ ਇਹ ਉੱਪਰ ਦੀ ਪਦੀ ਜਿਹੜੀ ਅਸੀਂ ਪੜ੍ਹ ਰਹੇ ਹਾਂ ਨਾ, ਇਸ ਦੀਆਂ ਬਖਸ਼ਾਂ ਜਿਹੜੀਆਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਆ, ਇਹ ਸਾਰੀਆਂ ਬਖਸ਼ਾਂ ਬ੍ਰਹਮ ਗਿਆਨੀ ਨੂੰ ਪ੍ਰਾਪਤ ਹੋ ਜਾਂਦੀਆਂ। ਔਰ ਪਰਮ ਪਿਤਾ ਪਰਮਾਤਮਾ ਉਸ ਬ੍ਰਹਮ ਗਿਆਨੀ ਨੂੰ ਧਿਆਨ ਧਰ ਕੇ ਆਪ ਪਿਆਰ ਕਰਨਾ ਸ਼ੁਰੂ ਕਰ ਦਿੰਦਾ। ਪਰਮਾਤਮਾ ਅਸੀਂ ਤਾਂ ਪਿਆਰ ਕਰਦੇ ਹਾਂ ਪਰਮਾਤਮਾ ਨੂੰ, ਤੇ ਪਰਮਾਤਮਾ ਉਸ ਗੁਰਮੁਖ ਪਿਆਰੇ ਨੂੰ ਪਿਆਰ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸ ਨੂੰ ਕਹਿੰਦੇ ਆ ਪਰਮ ਪਦ। ਔਰ ਸਾਡੇ ਗੁਰੂ ਸਾਹਿਬ ਨੇ ਸਾਨੂੰ ਇਹਦੇ ਵਿੱਚ ਇਹ ਦੱਸਿਆ ਕਿ ਇਹਨੂੰ ਪੰਜ ਪਿਆਰੇ ਜਿਹੜੇ ਗੁਰੂ ਸਾਹਿਬ ਨੇ ਬਣਾਏ ਸੀ ਨਾ, ਇਹ ਪਰਮਾਤਮਾ ਦਾ ਪਿਆਰਾ ਹੋਣਾ ਹੀ ਪਰਮ ਪਦ ਨੂੰ ਪ੍ਰਾਪਤ ਹੋਣਾ ਹੈ। ਗੁਰੂ ਦਾ ਪਿਆਰ ਪ੍ਰਾਪਤ ਹੋ ਜਾਣਾ ਹੀ ਪਰਮ ਪਦ ਨੂੰ ਪ੍ਰਾਪਤ ਹੋਣਾ ਹੈ। ਪਰਮਾਤਮਾ ਦੇ ਪਿਆਰ ਦੇ ਵਿੱਚ ਅਸੀਂ ਜਦੋਂ ਆ ਜਾਂਦੇ ਹਾਂ ਤੇ ਉਦੋਂ ਸਾਨੂੰ ਇਹ ਪਰਮ ਪਦ ਦੀ ਪ੍ਰਾਪਤੀ ਹੋ ਜਾਂਦੀ ਹੈ। ਉਦੋਂ ਪਰਮਾਤਮਾ ਸਾਨੂੰ ਯਾਦ ਕਰਦਾ, ਅਸੀਂ ਤਾਂ ਜਿਹੜੇ ਪਰਮਾਤਮਾ ਨੂੰ ਯਾਦ ਕਰਦੇ ਹੀ ਕਰਦੇ ਹਾਂ, ਪਰ ਪਰਮਾਤਮਾ ਉਦੋਂ ਸਾਨੂੰ ਯਾਦ ਕਰਨਾ ਸ਼ੁਰੂ ਕਰ ਦਿੰਦਾ। ਇਹ ਬਖਸ਼ਿਸ਼ ਹੈ। ਗੁਰੂ ਸਾਹਿਬ ਕਹਿੰਦੇ ਆ ਉਦੋਂ ਜਿਹੜਾ ਹੈ ਨਾ ਗੁਰਮੁਖ ਪਿਆਰਾ ਇਹ ਪਰਮ ਪਦ ਨੂੰ ਪ੍ਰਾਪਤ ਹੋ ਜਾਂਦਾ ਹੈ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਫਿਰ ਗੁਰੂ ਸਾਹਿਬ ਬਖਸ਼ਿਸ਼ ਕਰਦੇ ਆ, ਜੇ ਪ੍ਰਸਾਦ ਸੁੱਖ ਸਹਿਜ ਸਮਾਵੈ, ਉਸ ਪਰਮ ਪਿਤਾ ਪਰਮਾਤਮਾ ਦੇ ਕਿਰਪਾ ਦੁਆਰਾ, ਜਿਹੜੇ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦੁਆਰਾ ਗੁਰੂ ਸਾਹਿਬ ਕਹਿੰਦੇ ਆ ਵੀ ਤੂੰ ਸੁੱਖ ਸਹਿਜ ਦੇ ਵਿੱਚ ਸਮਾ ਜਾਂਦਾ, ਭਾਵ ਤੂੰ ਸਦਾ ਹੀ ਫਿਰ ਪਰਮਾਤਮਾ ਤੈਨੂੰ ਪਿਆਰ ਕਰਦਾ, ਤੂੰ ਆਪਣੇ ਆਸਣ ਦੇ ਉੱਤੇ ਬੈਠਾ ਹੋਇਆ, ਇਸ ਆਪਣੇ ਸਥਾਨ ਦੇ ਉੱਤੇ ਬੈਠਾ ਹੋਇਆ ਹੀ ਉਸ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਰਹਿਣਾ, ਪਰਮ ਪਿਤਾ ਪਰਮਾਤਮਾ ਦੇ ਦਰਸ ਦਾਰੇ ਕਰਦਾ ਰਹਿਣਾ, ਪਰਮ ਪਿਤਾ ਪਰਮਾਤਮਾ ਤੈਨੂੰ ਉੱਥੇ ਬੈਠੇ ਨੂੰ ਹੀ ਪਿਆਰ ਕਰਦਾ, ਤੇ ਤੂੰ ਜਿਹੜਾ ਹੈ ਨਾ ਪਰਮਾਤਮਾ ਦੇ ਪ੍ਰਸਾਦ ਦੁਆਰਾ ਸੁੱਖ ਸਹਿਜ ਨੂੰ ਪ੍ਰਾਪਤ ਕਰਕੇ ਉਸ ਪਰਮ ਪਿਤਾ ਪਰਮਾਤਮਾ ਦੇ ਵਿੱਚ ਸਮਾ ਜਾਣਾ, ਤੈਨੂੰ ਪਰਮਾਤਮਾ ਦੇ ਇਲਾਵਾ ਕੋਈ ਚੀਜ਼ ਯਾਦ ਹੀ ਨਹੀਂ ਰਹਿੰਦੀ, ਤੂੰ ਪਰਮਾਤਮਾ ਦੇ ਵਿੱਚ ਹੀ ਸਮਾਇਆ ਰਹਿੰਦਾ, ਤੇਰੇ ਮਨ ਦੇ ਵਿੱਚ ਜਿਹੜਾ ਉਹ ਪਰਮਾਤਮਾ ਸਮਾਇਆ ਰਹਿੰਦਾ। ਤੋ ਇਸ ਕਰਕੇ ਐਸੀ ਅਵਸਥਾ ਨੂੰ ਤੂੰ ਭਾਈ ਪ੍ਰਾਪਤ ਕਰ ਲੈਣਾ। ਤੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਹ ਸਾਨੂੰ ਸਮਝਾਉਂਦੇ ਆ, ਹੁਣ ਜਿਹੜੇ ਬੰਦੇ ਪਰਮਾਤਮਾ ਦਾ ਪਿਆਰ ਕਰਦੇ ਆ ਉਹਨਾਂ ਨੂੰ ਐਸੀਆਂ ਅਵਸਥਾਵਾਂ ਪ੍ਰਾਪਤ ਹੋ ਜਾਂਦੀਆਂ। ਤੇ ਹੁਣ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਭਾਈ ਸੰਸਾਰ ਦੇ ਲੋਕੋ, ਤੁਸੀਂ ਐਸੇ ਪਰਮਾਤਮਾ ਨੂੰ ਛੱਡ ਕੇ ਹੋਰ ਕਿਹੜੇ ਪਾਸੇ ਲੱਗੇ ਹੋ? ਇਹ ਪਰਮਾਤਮਾ ਨੂੰ ਛੱਡ ਕੇ ਤੁਸੀਂ ਮਾਇਆ ਵਾਲੇ ਚੱਕਰਾਂ 'ਚ ਕਿਉਂ ਲੱਗੇ ਹੋ? ਪਰਮਾਤਮਾ ਜਦ ਇੰਨੀਆਂ ਚੀਜ਼ਾਂ, ਇੰਨੀਆਂ ਬਖਸ਼ਾਂ, ਇੰਨੇ ਪਦਾਰਥ, ਇੰਨੇ ਨੌ ਨਿਧਾਂ ਦੇ ਭੰਡਾਰੇ ਬਖਸ਼ਦਾ ਹੈ, ਤੇ ਫਿਰ ਤੁਸੀਂ ਉਹ ਭੰਡਾਰੇ ਕਿਉਂ ਨਹੀਂ ਲੈਂਦੇ? ਤੁਸੀਂ ਮਾਇਆ ਦੇ ਮਗਰ ਕਿਉਂ ਲੱਗੇ ਹੋ ਜਿਹੜੀ ਤੁਹਾਡੇ ਨਾਲ ਨਹੀਂ ਜਾਣ ਵਾਲੀ?
ਜਿਹੜੇ ਤੁਹਾਡੇ ਨਾਲ ਸਦਾ ਰਹਿਣ ਵਾਲਾ, ਤੁਹਾਡੇ ਸੰਗ ਰਹੇਗਾ, ਤੁਹਾਨੂੰ ਪਿਆਰ ਕਰੇਗਾ, ਉਹਨੂੰ ਤੁਸੀਂ ਛੱਡ ਰਹੇ ਹੋ, ਅਤੇ ਜਿਹੜੀ ਤੁਹਾਡੇ ਨਾਲ ਨਹੀਂ ਜਾਣੀ ਉਹਨੂੰ ਤੁਸੀਂ ਜੱਫੇ ਮਾਰੀ ਜਾਂਦੇ ਹੋ। ਇਸ ਕਰਕੇ ਗੁਰੂ ਸਾਹਿਬ ਸਾਨੂੰ ਅਖੀਰਲੀ ਤੁਕਾਂ ਦੇ ਵਿੱਚ ਇਹ ਸਮਝਾਉਂਦੇ ਆ, ਕੀ ਸਮਝਾਉਂਦੇ ਆ, ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਹੁਣ ਗੁਰੂ ਸਾਹਿਬ ਸਾਡੇ ਮਨਾਂ ਨੂੰ ਇੱਕ ਝੰਝੋੜਾ ਦਿੰਦੇ ਆ, ਇੱਕ ਹਲੂਣਾ ਦਿੰਦੇ ਆ, ਭਾਈ ਤੁਸੀਂ ਕਿਹੜੇ ਰਸਤੇ ਲੱਗੇ ਹੋ। ਗੁਰੂ ਸਾਹਿਬ ਕਹਿੰਦੇ ਆ ਵੀ ਜਿਹੜਾ ਪਰਮਾਤਮਾ ਇੰਨੀਆਂ ਬਖਸ਼ਾਂ ਦੇਣ ਵਾਲਾ ਹੈ, ਤੁਸੀਂ ਉਸ ਨੂੰ ਤਿਆਗ ਕੇ, ਤੁਸੀਂ ਉਸ ਨੂੰ ਛੱਡ ਕੇ ਅਵਰ ਕਤ ਲਾਗੋ, ਹੋਰ ਕਿਹੜੇ ਪਾਸੇ ਲੱਗੇ ਹੋ, ਭਾਵ ਹੋਰ ਪਰਮਾਤਮਾ ਜਿਹੜਾ ਹੈ ਉਸ ਤੋਂ ਇਲਾਵਾ ਜਿਹੜੀ ਹੋਰ ਹੈ ਉਹ ਮਾਇਆ ਹੈ, ਤੇ ਉਹ ਮਾਇਆ ਨਰਕ ਦੀ ਹੈ, ਤੇ ਤੁਸੀਂ ਕਹਿੰਦੇ ਵੀ ਇਸ ਪਾਸੇ ਕਿਉਂ ਲੱਗੇ ਹੋ। ਭਾਈ ਇਹ ਨਰਕ ਮਾਇਆ ਜਿਹੜੀ ਹੈ ਨਰਕ ਹੀ ਪੈਦਾ ਕਰਦੀ ਹੈ, ਅਗਨੀ ਹੈ, ਜਮਾਂ ਦੀ ਮਾਰ ਪੈਂਦੀ ਹੈ, 84 ਲੱਖ ਜੂਨੀਆਂ ਦਾ ਭੋਗ ਪੈਂਦਾ ਜਿਹੜੇ ਪਰਮਾਤਮਾ ਦੇ ਛੱਡ ਕੇ ਮਾਇਆ ਨੂੰ ਪਿਆਰ ਕਰਦੇ। ਤੇ ਹੁਣ ਗੁਰੂ ਸਾਹਿਬ ਇਸ ਕਰਕੇ ਸਾਨੂੰ ਇਹ ਬਖਸ਼ਿਸ਼ ਕਰਦੇ ਆ, ਭਾਈ ਗੁਰਮੁਖ ਪਿਆਰ ਸੰਸਾਰ ਦੇ ਲੋਕੋ, ਤੁਸੀਂ ਗੁਰਮੁਖ ਬਣੋ, ਕੀ ਕਰੋ, ਗੁਰ ਪ੍ਰਸਾਦ ਨਾਨਕ ਮਨ ਜਾਗੋ। ਤੇ ਗੁਰੂ ਸਾਹਿਬ ਕਹਿੰਦੇ ਆ 5ਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਹੁਣ ਸਾਨੂੰ ਇਹ ਸਮਝਾਉਂਦੇ ਆ ਕਿ ਭਾਈ ਗੁਰੂ ਦੇ ਪ੍ਰਸਾਦ ਦੁਆਰਾ ਤੁਸੀਂ ਆਪਣੇ ਮਨ ਤੋਂ ਜਾਗ ਜਾਓ, ਮਨ ਤੋਂ ਜਾਗ ਕੇ ਤੁਸੀਂ ਪਰਮਾਤਮਾ ਦੀ ਸ਼ਰਨ ਹੋ ਜਾਓ, ਪਰਮਾਤਮਾ ਤੋਂ ਨਾਮ ਮੰਗੋ, ਪਰਮਾਤਮਾ ਤੋਂ ਉਹਦਾ ਪਿਆਰ ਮੰਗੋ, ਪਰਮਾਤਮਾ ਤੋਂ ਹੀ ਇਹ ਸਾਰੀਆਂ ਵਸਤਾਂ ਮੰਗੋ, ਤੇ ਪਰਮਾਤਮਾ ਤੁਹਾਡੇ ਤੇ ਕਿਰਪਾ ਕਰ ਦੇਗਾ। ਇਹ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ, ਪਰ ਅਸੀਂ ਇਹ ਗੁਰਬਾਣੀ ਨੂੰ ਸੁਣ ਕੇ ਫਿਰ ਵੀ ਮੰਨਣ ਨੂੰ ਤਿਆਰ ਨਹੀਂ ਹੈ, ਫਿਰ ਅਸੀਂ ਮਾਇਆ ਦੇ ਚੱਕਰਾਂ 'ਚ ਜਾਂਦੇ ਹਾਂ। ਗੁਰਬਾਣੀ ਸੁਣ ਕੇ ਵੀ ਸਾਡੇ ਕੰਨਾਂ 'ਚ ਸਾਡੇ ਵਿਸ਼ਵਾਸ ਨਹੀਂ ਆਉਂਦਾ, ਸਾਡੇ ਮਨ ਨੂੰ ਦ੍ਰਿੜਤਾ ਨਹੀਂ ਆਉਂਦੀ, ਸਾਡੇ ਮਨ ਨੂੰ ਭਰੋਸਾ ਨਹੀਂ ਆਉਂਦਾ ਕਿ ਪਤਾ ਨਹੀਂ ਪਰਮ ਪਿਤਾ ਪਰਮਾਤਮਾ ਕੁਛ ਸਾਨੂੰ ਦੇਊਗਾ ਵੀ ਕਿ ਨਹੀਂ ਦੇਊਗਾ। ਉਹ ਜਦ ਤੁਸੀਂ ਪਰਮਾਤਮਾ ਦੀ ਭਗਤੀ ਨਹੀਂ ਲੱਗੋਗੇ ਤਾਂ ਪਰਮਾਤਮਾ ਤੁਹਾਨੂੰ ਕੀ ਦੇਵੇਗਾ? ਤੁਸੀਂ ਮਾਇਆ ਦੇ ਚੱਕਰਾਂ 'ਚ ਫਿਰਦੇ ਹੋ, ਮਾਇਆ ਆਪਣੇ ਜ਼ੋਰ ਨਾਲ ਜਿੰਨੀ ਕੁ ਇਕੱਠੀ ਕਰਦੇ ਹੋ ਤੁਹਾਨੂੰ ਦੇ ਦਿੰਦਾ ਪਰਮਾਤਮਾ। ਪਰ ਜਦੋਂ ਤੁਸੀਂ ਪਰਮਾਤਮਾ ਦੇ ਸ਼ਰਨ ਹੋ ਜਾਓਗੇ, ਫਿਰ ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਦੀਆਂ ਵਸਤਾਂ ਤਾਂ ਮਿਲਦੀਆਂ ਹੀ ਮਿਲਦੀਆਂ, ਇਹ ਮਾਇਆ ਵੀ ਆ ਕੇ ਤੁਹਾਡੀ ਨੌਕਰ ਹੋ ਜਾਂਦੀ ਹੈ, ਮਾਇਆ ਵੀ ਤੁਹਾਡੇ ਚਰਨਾਂ ਦੇ ਵਿੱਚ ਆ ਕੇ ਦਾਸੀ ਹੋ ਜਾਂਦੀ ਹੈ। ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਇਹ ਬਖਸ਼ਿਸ਼ ਕਰਦੇ ਹੈ। ਪਿੱਛੇ ਲੱਗ ਚਲੀ ਮਾਇਆ, ਜਦੋਂ ਪਰਮਾਤਮਾ ਦੇ ਪਿਆਰੇ ਪਰਮਾਤਮਾ ਦੀ ਸ਼ਰਨ ਹੋ ਜਾਂਦੇ ਆ ਨਾ, ਤਾਂ ਉਦੋਂ ਮਾਇਆ ਵੀ ਉਹਨਾਂ ਦੇ ਪਿੱਛੇ ਆ ਜਾਂਦੀ ਹੈ, ਸਾਰਾ ਸੰਸਾਰ ਦੇ ਪਦਾਰਥ ਉਸ ਦੇ ਪਿੱਛੇ ਆ ਜਾਂਦੇ ਆ। ਤੋ ਭਾਈ ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ, ਭਾਈ ਤੁਸੀਂ ਗੁਰੂ ਪਰਮ ਪਿਤਾ ਪਰਮਾਤਮਾ ਨਾਲ ਪਿਆਰ ਕਰੋ, ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰ ਕਰੋ, ਪਰਮਾਤਮਾ ਦੀ ਸ਼ਰਨ ਹੋ, ਪਰਮਾਤਮਾ ਤੋਂ ਨਾਮ ਮੰਗੋ, ਪਰਮਾਤਮਾ ਤੋਂ ਆਪਣਾ ਪਿਆਰ ਮੰਗੋ, ਸੱਚੇ ਪਾਤਸ਼ਾਹ ਕਿਰਪਾ ਕਰੋ ਸਾਡੇ ਤੇ। ਤੋ ਸਾਧ ਸੰਗਤ ਜੀ, ਇੰਨੀਆਂ ਵਿਚਾਰਾਂ ਗੁਰੂ ਸਾਹਿਬ ਨੇ ਸਾਨੂੰ ਸਮਝਾਈਆਂ। ਅੱਗੇ ਹੁਣ ਗੁਰੂ ਸਾਹਿਬ ਫਿਰ ਕੀ ਬਖਸ਼ਿਸ਼ ਕਰਦੇ ਹੈ, ਆਓ ਆਪਾਂ ਵਿਚਾਰ ਕਰੀਏ। ਅਗਲੀ ਅਸ਼ਟਪਦੀ ਦੇ ਵਿੱਚ ਫਿਰ ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਆ ਕਿ ਸੰਸਾਰ ਦੇ ਵਿੱਚ ਅਸੀਂ ਕੀ ਮਾਣ ਪ੍ਰਾਪਤ ਕਰਦੇ ਹਾਂ, ਕੀ ਬਖਸ਼ਾਂ ਸਾਨੂੰ ਪ੍ਰਾਪਤ ਹੁੰਦੀਆਂ ਪਰਮਾਤਮਾ ਦਾ ਜਦੋਂ ਅਸੀਂ ਨਾਮ ਸਿਮਰਨ ਕਰਦੇ ਹਾਂ, ਤੇ ਪਰਮਾਤਮਾ ਸਾਡੇ ਤੇ ਕੀ ਕਿਰਪਾਵਾਂ ਕਰਦਾ ਹੈ, ਉਹ ਕਿਰਪਾਲੂ ਹੈ ਸਾਡੇ ਤੇ, ਹਮੇਸ਼ਾ ਹੀ ਬਖਸ਼ਿਸ਼ਾਂ ਕਰਦਾ ਰਹਿੰਦਾ ਉਹ ਪਰਮ ਪਿਤਾ ਪਰਮਾਤਮਾ। ਕੀ ਕਹਿੰਦੇ ਆ ਗੁਰੂ ਸਾਹਿਬ? ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ, ਤਿਸ ਪ੍ਰਭ ਕੋ ਮੂਲ ਨ ਮਨੋ ਵਿਸਾਰ। ਜੇ ਪ੍ਰਸਾਦ ਤੇਰਾ ਪ੍ਰਤਾਪ ਰੇ ਮਨ ਮੂੜ ਤੂੰ ਤਾ ਕੋ ਜਾਪ। ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਣ ਮਨ ਸਦਾ ਹਜੂਰੇ। ਜੇ ਪ੍ਰਸਾਦ ਤੂੰ ਪਾਵੈ ਸਾਚ, ਰੇ ਮਨ ਮੇਰੇ ਤੂੰ ਤਾ ਸੋ ਰਾਚ। ਜੇ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਜੇ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ ਜਪੈ ਜਪ ਸੋਏ। ਤੇ ਇਸ ਅਸ਼ਟਪਦੀ ਦੇ ਵਿੱਚ ਵੀ ਹੁਣ ਸਾਨੂੰ, ਇਸ ਪਦੀ ਦੇ ਵਿੱਚ ਵੀ ਗੁਰੂ ਸਾਹਿਬ ਸਾਨੂੰ ਇਹ 7ਵੀਂ ਪਦੀ ਆਪਾਂ ਸਰਵਣ ਕੀਤੀ ਹੈ, ਔਰ ਇਸ ਦੇ ਵਿੱਚ ਗੁਰੂ ਸਾਹਿਬ ਸਾਨੂੰ ਫਿਰ ਸਮਝਾਉਂਦੇ ਆ ਕਿ ਹਾਏ ਹਾਲੇ ਭਾਈ, ਜਿਹੜਾ ਤੂੰ ਇੰਨੀਆਂ ਬਖਸ਼ਾਂ ਪਹਿਲਾਂ ਪ੍ਰਾਪਤ ਕੀਤੀਆਂ, ਤੇ ਪਰਮਾਤਮਾ ਇਸ ਤੋਂ ਵੀ ਜ਼ਿਆਦਾ ਹੋਰ ਤੇਰੇ ਤੇ ਕਿਰਪਾ ਕਰਦਾ ਹੈ। ਤੇ ਗੁਰੂ ਸਾਹਿਬ ਸਮਝਾਉਂਦੇ ਆ ਵੀ ਕੀ ਕਰਦਾ ਇਸ ਅਸ਼ਟਪਦੀ ਦੇ ਵਿੱਚ ਗੁਰੂ ਸਾਹਿਬ ਨੇ, ਇਸ ਅਸ਼ਟਪਦੀ ਦੇ ਵਿੱਚ ਸਾਰੀ ਦੇ ਵਿੱਚ ਹੀ ਪਰਮਾਤਮਾ ਦੀ ਬਖਸ਼ਿਸ਼ ਦੀ ਗੱਲ ਕੀਤੀ ਹੈ,
ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਔਰ ਸਾਨੂੰ ਸਮਝਾਇਆ ਕਿ ਭਾਈ ਜੇ ਤੁਸੀਂ ਪਰਮਾਤਮਾ ਦੀ ਸ਼ਰਨ ਹੋਵੋਗੇ ਤੇ ਤੁਹਾਨੂੰ ਵੀ ਇਹ ਵਸਤਾਂ ਪ੍ਰਾਪਤ ਹੋ ਜਾਣਗੀਆਂ। ਕੀ ਕਹਿੰਦੇ ਆ ਗੁਰੂ ਸਾਹਿਬ? ਆਓ ਵਿਚਾਰ ਕਰੀਏ ਕਿ ਗੁਰੂ ਸਾਹਿਬ ਬਖਸ਼ਿਸ਼ ਕਰ ਰਹੇ ਹੈ, ਜੇ ਪ੍ਰਸਾਦ ਤੂੰ ਪ੍ਰਗਟ ਸੰਸਾਰ। ਗੁਰੂ ਸਾਹਿਬ ਕਹਿੰਦੇ ਵੀ ਜਿਹੜਾ ਗੁਰਮੁਖ ਪਿਆਰਾ ਪਰਮਾਤਮਾ ਦੀਆਂ ਸਾਰੀਆਂ ਬਖਸ਼ਾਂ ਪ੍ਰਾਪਤ ਕਰਕੇ ਪਰਮ ਪਦ ਨੂੰ ਪ੍ਰਾਪਤ ਕਰ ਲੈਂਦਾ ਹੈ ਤੇ ਉਸ ਤੋਂ ਬਾਅਦ ਵੀ ਪਰਮਾਤਮਾ ਉਸਨੂੰ ਬਖਸ਼ਾਂ ਦਿੰਦਾ ਹੈ, ਕੀ ਗੁਰੂ ਸਾਹਿਬ ਕੀ ਕਹਿੰਦੇ ਆ? ਗੁਰੂ ਸਾਹਿਬ ਕਹਿੰਦੇ ਆ ਵੀ ਪਰਮਾਤਮਾ ਉਸ ਨੂੰ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੰਦਾ ਹੈ, ਸੰਸਾਰ ਦੇ ਵਿੱਚ ਉਸਦਾ ਜਸ ਕਰਾਉਣਾ ਸ਼ੁਰੂ ਕਰ ਦਿੰਦਾ, ਸੰਸਾਰ ਦੇ ਲੋਕ ਉਸ ਗੁਰਮੁਖ ਪਿਆਰੇ ਦੇ ਉਸ ਬ੍ਰਹਮ ਗਿਆਨੀ ਦੇ ਪੈਰਾਂ ਦੇ ਵਿੱਚ ਆ ਕੇ ਨਮਸਕਾਰਾਂ ਕਰਦੇ ਹੈ, ਉਸ ਦਾ ਸਤਿਕਾਰ ਕਰਦੇ ਆ, ਉਸਦਾ ਮਾਣ ਕਰਦੇ ਹੈ, ਉਸ ਨੂੰ ਮਤਲਬ ਇਹ ਸੰਸਾਰ ਦੇ ਵਿੱਚ ਇੱਕ ਐਸਾ ਉਸਦਾ ਤੇਜ ਬਣ ਜਾਂਦਾ ਹੈ ਕਿ ਉਸ ਦਾ ਸਰੂਪ ਜਿਹੜਾ ਹੈ ਉਹ ਦੇਖ ਕੇ ਹੀ ਲੋਕ ਜਿਹੜੇ ਹੈ ਆਪਣੇ ਮਨ ਨੂੰ ਸ਼ਾਂਤੀ ਮਹਿਸੂਸ ਕਰਦੇ ਆ। ਤੋ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਪਰਮ ਪਿਤਾ ਪਰਮਾਤਮਾ ਇਸ ਆਤਮਾ ਨੂੰ ਪ੍ਰਗਟ ਕਰ ਦਿੰਦਾ, ਸੰਸਾਰ ਦੇ ਲੋਕ ਫਿਰ ਜਾਣਨ ਲੱਗ ਜਾਂਦੇ ਕਿ ਇਹ ਬ੍ਰਹਮ ਗਿਆਨੀ ਪੁਰਸ਼ ਹੈ। ਤੇ ਗੁਰੂ ਸਾਹਿਬ ਅੱਗੇ ਕੀ ਕਹਿੰਦੇ ਆ? ਤਿਸ ਪ੍ਰਭ ਕੋ ਮੂਲ ਨਾ ਮਣੋ ਵਿਸਾਰ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਜੇ ਤੈਨੂੰ ਇਹ ਬਖਸ਼ਿਸ਼ ਪ੍ਰਾਪਤ ਵੀ ਹੋ ਗਈ ਆ ਨਾ, ਤੇ ਹੇ ਗੁਰਮੁਖ ਪਿਆਰਿਆ ਤੂੰ ਉਸ ਪਰਮ ਪਿਤਾ ਪਰਮਾਤਮਾ ਨੂੰ ਫਿਰ ਵੀ ਆਪਣੇ ਮਨ ਤੋਂ ਨਹੀਂ ਵਿਸਾਰਨਾ, ਮੂਲ ਹੀ ਨਹੀਂ ਵਿਸਾਰਨਾ, ਮਤਲਬ ਇਹ ਹਮੇਸ਼ਾ ਹੀ ਤੂੰ ਪਰਮਾਤਮਾ ਨੂੰ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਹੋਇਆ ਆਪਣੇ ਹਿਰਦੇ ਦੇ ਵਿੱਚ ਬਿਰਾਜਮਾਨ ਕਰ ਲੈਣਾ, ਸਦਾ ਹੀ ਪਰਮਾਤਮਾ ਜਿਹੜਾ ਤੇਰੇ ਹਿਰਦੇ ਦੇ ਵਿੱਚ ਵਸੇਗਾ ਪਰ ਤੂੰ ਉਸ ਨੂੰ ਭੁੱਲਣਾ ਨਹੀਂ ਹੈ। ਤਿਸ ਪ੍ਰਭ ਕੋ ਮੂਲ ਨਾ ਮਨੋ ਵਿਸਾਰ। ਤੂੰ ਮਨੋ ਆਪਣਿਓ ਮੂਲ ਤੋਂ ਹੀ ਬਿਲਕੁਲ ਹੀ ਕਦੇ ਵੀ ਪਰਮਾਤਮਾ ਨੂੰ ਵਿਸਾਰਨਾ ਨਹੀਂ ਹੈ। ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਆ। ਦੇਖੋ ਗੁਰੂ ਸਾਹਿਬ ਸਾਨੂੰ ਹੌਲੀ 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 ਪਰਮਾਤਮਾ ਦੀ ਪ੍ਰਾਪਤੀ ਤੀਕਰ ਲਿਆਉਂਦੇ ਆ, ਫਿਰ ਪਰਮਾਤਮਾ ਦੀ ਪ੍ਰਾਪਤੀ ਤੋਂ ਅੱਗੇ ਸਾਨੂੰ ਬਖਸ਼ਿਸ਼ਾਂ ਦੱਸਦੇ ਆ ਵੀ ਐਸੀਆਂ ਬਖਸ਼ਿਸ਼ਾਂ ਵੀ ਹੁੰਦੀਆਂ, ਪਰਮਾਤਮਾ ਐਸੇ ਕਰਮ ਵੀ ਤੁਹਾਡੇ ਤੋਂ ਕਰਾਉਂਦਾ ਹੈ, ਐਸੀਆਂ ਬਖਸ਼ਿਸ਼ਾਂ ਐਸੀਆਂ ਖੁਸ਼ੀਆਂ ਵੀ ਦਿੰਦਾ ਹੈ ਕਿ ਉਹ ਪਰਮਾਤਮਾ ਜਿਹੜਾ ਹੈ ਤੁਹਾਨੂੰ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੰਦਾ ਹੈ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ? ਜੇ ਪ੍ਰਸਾਦ ਤੇਰਾ ਪ੍ਰਤਾਪ। ਗੁਰੂ ਸਾਹਿਬ ਕਹਿੰਦੇ ਆ ਵੀ ਜਿਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦੁਆਰਾ ਤੇਰਾ ਪ੍ਰਤਾਪ ਜਿਹੜਾ ਹੈ, ਭਾਵ ਤੇਰਾ ਜਸ ਜਿਹੜਾ ਹੈ, ਤੇਰਾ ਨਾਮ ਜਿਹੜਾ ਹੈ, ਉਹ ਸੰਸਾਰ ਦੇ ਲੋਕਾਂ ਦੇ ਵਿੱਚ ਫੈਲ ਜਾਂਦਾ ਹੈ। ਪ੍ਰਤਾਪ ਤੇਰਾ, ਤੇਰਾ ਭਲਾ ਜਿਹੜਾ ਹੈ, ਪ੍ਰਤਾਪ ਕੀ ਹੈ ਕਿ ਤੂੰ ਗੁਰਮੁਖ ਪਿਆਰੇ ਜਿਹੜੇ ਆ ਫਿਰ ਪਰ ਉਪਕਾਰ ਦਾ ਕਾਰਜ ਕਰਨਾ ਸ਼ੁਰੂ ਕਰ ਦਿੰਦੇ, ਜਿਹੜੇ ਬ੍ਰਹਮ ਗਿਆਨੀ ਹੋ ਜਾਂਦੇ ਆ, ਜਿਹੜੇ ਪਰਮਾਤਮਾ ਦੀਆਂ ਬਖਸ਼ਾਂ ਪ੍ਰਾਪਤ ਕਰ ਲੈਂਦੇ ਆ, ਉਹਨਾਂ ਨੂੰ ਰਿਧੀਆਂ ਸਿਧੀਆਂ ਪ੍ਰਾਪਤ ਹੋ ਜਾਂਦੀਆਂ, ਨੌ ਨਿਧਾਂ ਪ੍ਰਾਪਤ ਹੋ ਜਾਂਦੀਆਂ, ਉਹਨਾਂ ਦੇ ਬੋਲ ਜਿਹੜੇ ਆ ਉਹ ਸਤ ਬਚਨ ਹੋਣੇ ਸ਼ੁਰੂ ਹੋ ਜਾਂਦੇ ਆ, ਤੇ ਫਿਰ ਉਹ ਸੰਸਾਰ ਦੇ ਪਰ ਉਪਕਾਰੀ ਜੀਵ ਬਣ ਜਾਂਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਪਰਉਪਕਾਰੀ ਜੀਵ ਜਿਹੜੇ ਪਰਮਾਤਮਾ ਵੱਲੋਂ ਆਉਂਦੇ ਆ ਨਾ, ਉਹ ਪਰਮਾਤਮਾ ਦੇ ਨਾਮ ਦਾ ਦਾਨ ਦੇਣਾ ਸ਼ੁਰੂ ਕਰ ਦਿੰਦੇ ਆ। ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਸਾਨੂੰ ਬਖਸ਼ਿਸ਼ ਕਰਦੇ ਆ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਣ, ਪ੍ਰਭ ਸਿਓ ਲੈਣ ਮਿਲਾਏ। ਉਹ ਗੁਰਮੁਖ ਪਿਆਰੇ ਫਿਰ ਪਰਮਾਤਮਾ ਦੇ ਨਾਮ ਦਾ ਜੀ ਦਾਨ ਜਿਹੜਾ ਹੈ, ਨਾਮ ਦਾਨ ਜਿਹੜਾ ਹੈ, ਉਹ ਦਾਨ ਕਰਨ ਲੱਗ ਜਾਂਦੇ ਆ ਸੰਸਾਰ ਦੇ ਲੋਕਾਂ ਨੂੰ, ਤੇ ਇਸ ਤਰ੍ਹਾਂ ਦੇ ਨਾਲ ਉਹਨਾਂ ਦਾ ਪ੍ਰਤਾਪ ਜਿਹੜਾ, ਉਹਨਾਂ ਦਾ ਜਸ ਜਿਹੜਾ ਹੈ, ਉਹ ਹੋਰ ਵੀ ਫੈਲ ਜਾਂਦਾ ਹੈ। ਸੰਸਾਰ ਦੇ ਲੋਕ ਜਿਹੜੇ ਆ ਉਹਨਾਂ ਨੂੰ ਨਮਸਕਾਰਾਂ ਕਰਦੇ, ਉਹਨਾਂ ਦੇ ਚਰਨਾਂ ਤੇ ਆ ਕੇ ਮੱਥੇ ਟੇਕਦੇ ਆ, ਉਹਨਾਂ ਨੂੰ ਨਤਮਸਤਕ ਹੋ ਕੇ ਆਪਣੀਆਂ ਲੋੜਾਂ ਦੀ ਗੱਲ ਦੱਸਦੇ ਆ, ਲੋੜਾਂ ਦੀ ਪੂਰਤੀ ਮੰਗਦੇ ਆ, ਐਸੀਆਂ ਇਹ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਪਰਮ ਪਿਤਾ ਪਰਮਾਤਮਾ ਫਿਰ ਗੁਰਮੁਖ ਪਿਆਰਿਆਂ ਦਾ ਐਸਾ ਪ੍ਰਤਾਪ ਵਧਾ ਦਿੰਦਾ ਹੈ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ? ਰੇ ਮਨ ਮੂੜ ਤੂੰ ਤਾ ਕੋ ਜਾਪ। ਜਿਹੜੇ ਬੰਦਿਆਂ ਨੇ ਹਾਲੇ ਪਰਮਾਤਮਾ ਨੂੰ ਨਹੀਂ ਸਿਮਰਨ ਕੀਤਾ, ਤੇ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਮਨ ਮੂੜੇ ਹੈ, ਤੇ ਇਹ ਮੂੜੇ ਮਨ ਨੂੰ ਗੁਰੂ ਸਾਹਿਬ ਸਮਝਾਉਂਦੇ ਆ ਕਿ ਇਹੋ ਜਿਹੀਆਂ ਬਖਸ਼ਾਂ ਜੇ ਤੂੰ ਪ੍ਰਾਪਤ ਕਰਨੀਆਂ ਭਲਿਆ ਲੋਕਾਂ, ਤੇ ਉਸ ਪਰਮ ਪਿਤਾ ਪਰਮਾਤਮਾ ਦਾ ਜਾਪ ਜਿਹੜਾ ਹੈ, ਪਰਮਾਤਮਾ ਦਾ ਨਾਮ ਦਾ ਸਿਮਰਨ ਜਿਹੜਾ ਹੈ, ਉਹ ਮਨਾਂ ਤੂੰ ਕਰਦਾ ਕਿਉਂ ਨਹੀਂ ਹੈ? ਇਹ ਮਨ ਹੀ ਪਰਮਾਤਮਾ ਦਾ ਜੋਤ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਮੂਲ ਕਿਉਂ ਨਹੀਂ ਪਛਾਣ ਰਿਹਾ ਤੂੰ? ਹੇ ਮੂਰਖਾ, ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਲੈ ਰਿਹਾ? ਤੂੰ ਕਿਉਂ ਮਾਇਆ ਦੇ ਚੱਕਰਾਂ 'ਚ ਫਸਿਆ ਹੋਇਆ? ਗੁਰੂ ਸਾਹਿਬ ਸਾਨੂੰ ਵਾਰ ਵਾਰ ਸਮਝਾਉਂਦੇ ਆ। ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ? ਜੇ ਪ੍ਰਸਾਦ ਤੇਰੇ ਕਾਰਜ ਪੂਰੇ, ਤਿਸੈ ਜਾਣ ਮਨ ਸਦਾ ਹਜੂਰੇ। ਤੇ ਉਹ ਗੁਰਮੁਖ ਪਿਆਰੇ ਜਿਹੜੇ ਬ੍ਰਹਮ ਗਿਆਨੀ ਹੋ ਜਾਂਦੇ ਆ ਨਾ,
ਪਰਮਾਤਮਾ ਉਹਨਾਂ ਦਾ ਪ੍ਰਤਾਪ ਜਸ ਵਧਾ ਦਿੰਦਾ ਹੈ ਤੇ ਉਹਨਾਂ ਦੇ ਕਾਰਜ ਵੀ ਉਹ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪੂਰਨ ਹੋ ਜਾਂਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਜਦੋਂ ਤੇਰੇ ਕਾਰਜ ਉਹ ਪਰਮ ਪਿਤਾ ਪਰਮਾਤਮਾ ਇਸ ਤਰ੍ਹਾਂ ਨਾਲ ਪੂਰੇ ਕਰਦਾ ਹੈ ਤੇ ਫਿਰ ਤੂੰ ਉਸ ਪਰਮ ਪਿਤਾ ਪਰਮਾਤਮਾ ਨੂੰ ਹੇ ਮਨਾ ਤੂੰ ਸਦਾ ਆਪਣੇ ਹਜ਼ੂਰ ਆਪਣੇ ਹਿਰਦੇ ਦੇ ਵਿੱਚ ਉਸ ਨੂੰ ਜਾਣ ਲੈ ਤਾਂ ਤੇਰੇ ਹਿਰਦੇ ਦੇ ਵਿੱਚ ਉਹ ਪ੍ਰਗਟ ਹੈ, ਉਹ ਤੇਰੇ ਹਿਰਦੇ ਦੇ ਵਿੱਚ ਬਿਰਾਜਮਾਨ ਹੈ, ਤੂੰ ਉਸ ਨੂੰ ਜਾਣ। ਇਹ ਤੇਰੇ ਕਾਰਜ ਉਹ ਪੂਰੇ ਕਰ ਰਿਹਾ, ਤੇਰੇ ਕਾਰਜ ਉਹ ਪੂਰੇ ਕਰੇਗਾ ਜਦੋਂ ਤੂੰ ਪਰਮਾਤਮਾ ਦਾ ਮਨ ਜਿਹੜਾ ਸਧਾਰਨ ਮਨੁੱਖ ਵੀ ਜਿਹੜਾ ਪਰਮਾਤਮਾ ਦਾ ਨਾਮ ਸਿਮਰਨ ਕਰੇਗਾ, ਪਰਮਾਤਮਾ ਦੀ ਸ਼ਰਨ ਹੋ ਜਾਏਗਾ, ਪਰਮਾਤਮਾ ਨਾਲ ਪਿਆਰ ਕਰੇਗਾ ਤੇ ਉਸ ਦੇ ਕਾਰਜ ਜਿਹੜੇ ਆ ਉਹ ਪਰਮ ਪਿਤਾ ਪਰਮਾਤਮਾ ਆਪ ਪੂਰੇ ਕਰਨੇ ਸ਼ੁਰੂ ਕਰ ਦਿੰਦਾ। ਆਪਣੇ ਸੇਵਕ ਦਾ ਪਰਦਾ ਢਾਕੇ, ਆਪਣੇ ਸੇਵਕ ਕੀ ਸਰ ਪਰ ਰੱਖੇ ਤੇ ਗੁਰੂ ਸਾਹਿਬ ਕਹਿੰਦੇ ਆ ਆਪਣੇ ਸੇਵਕ ਨੂੰ ਨਾਮ ਵੀ ਆਪ ਜਪਾਉਂਦਾ। ਅਗਲੀ ਅਸ਼ਟਪਦੀ ਦੇ ਵਿੱਚ ਗੁਰੂ ਸਾਹਿਬ ਸਾਨੂੰ ਇਹੀ ਬਖਸ਼ਿਸ਼ ਕਰ ਰਹੇ ਹੈ ਤੇ ਗੁਰੂ ਸਾਹਿਬ ਹੁਣ ਕੀ ਕਹਿ ਰਹੇ ਆ ਭਾਈ, ਜੇ ਪ੍ਰਸਾਦ ਤੇਰੇ ਕਾਰਜ ਪੂਰੇ ਤਿਸੈ ਜਾਣ ਮਨ ਸਦਾ ਹਜੂਰੇ। ਤੇ ਭਾਈ ਉਸ ਪਰਮ ਪਿਤਾ ਪਰਮਾਤਮਾ ਦੇ ਕਿਰਪਾ ਦੁਆਰਾ ਹੀ ਤੇਰੇ ਕਾਰਜ ਪੂਰੇ ਹੋ ਰਹੇ ਹੈ, ਇਸ ਕਰਕੇ ਤੂੰ ਉਸ ਪਰਮ ਪਿਤਾ ਪਰਮਾਤਮਾ ਨੂੰ ਆਪਣੇ ਮਨ ਦੇ ਹਜ਼ੂਰ ਆਪਣੇ ਹਜ਼ੂਰ ਜਾਣ ਲੈ ਕੇ ਸਾਡੇ ਹਿਰਦੇ ਦੇ ਵਿੱਚ ਹੀ ਪਰਮ ਪਿਤਾ ਪਰਮਾਤਮਾ ਬਿਰਾਜਮਾਨ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਜੇ ਪ੍ਰਸਾਦ ਤੂੰ ਪਾਵੈ ਸਾਚ ਰੇ ਮਨ ਮੇਰੇ ਤੂੰ ਤਾ ਸੋ ਰਾਚ। ਤੇ ਸਤਸੰਗ ਜੀ ਇਸ ਸੰਸਾਰ ਦੇ ਵਿੱਚ ਸੱਚ ਦੀ ਹੀ ਕੀਮਤ ਹੈ, ਸੱਚ ਦਾ ਹੀ ਮਾਣ ਹੈ, ਸੱਚ ਦਾ ਹੀ ਮੁੱਲ ਹੈ, ਸੱਚ ਜਿਹੜਾ ਹੈ ਅਮੋਲਾ ਹੈ। ਤੇ ਗੁਰੂ ਸਾਹਿਬ ਕਹਿੰਦੇ ਵੀ ਇਹ ਸੱਚ ਜਿਸ ਗੁਰਮੁਖ ਪਿਆਰੇ ਨੂੰ ਪ੍ਰਾਪਤ ਹੋ ਜਾਂਦਾ ਉਸ ਤੇ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਪਰਮਾਤਮਾ ਦੀ ਬਖਸ਼ਿਸ਼ ਨਾਲ ਉਹ ਆਪਣੇ ਹਿਰਦੇ ਦੇ ਵਿੱਚ ਸੱਚ ਨੂੰ ਪ੍ਰਾਪਤ ਕਰ ਲੈਂਦਾ ਹੈ। ਸੱਚ ਹੀ ਪਰਮ ਪਿਤਾ ਪਰਮਾਤਮਾ ਹੈ, ਜਦੋਂ ਉਸ ਨੂੰ ਆਪਣੇ ਮਨ ਦੇ ਹਜ਼ੂਰ ਜਿਹੜਾ ਪਰਮਾਤਮਾ ਦੇ ਦਰਸਦਾਰੇ ਹੋਣੇ ਸ਼ੁਰੂ ਹੋ ਜਾਂਦੇ ਹੈ ਉਦੋਂ ਸੱਚ ਜਿਹੜਾ ਹੈ ਉਸਦੇ ਅੰਤਰ ਹਿਰਦੇ ਦੇ ਵਿੱਚ ਪ੍ਰਗਟ ਹੋ ਜਾਂਦਾ ਔਰ ਉਸਦਾ ਮਨ ਵੀ ਜਿਹੜਾ ਹੈ ਉਹ ਸੱਚ ਜਿਹੜਾ ਅਸੀਂ ਸੱਚ ਬੋਲਦੇ ਹਾਂ ਇਹ ਸੱਚ ਨੂੰ ਧਾਰਨ ਕੀਤਾ ਹੁੰਦਾ, ਇਸ ਕਰਕੇ ਹੀ ਸੱਚ ਉਹ ਪਰਮ ਪਿਤਾ ਪਰਮਾਤਮਾ ਜਿਹੜਾ ਪ੍ਰਗਟ ਹੋ ਜਾਂਦਾ। ਤੋ ਗੁਰੂ ਸਾਹਿਬ ਕਹਿੰਦੇ ਆ ਕਿ ਭਾਈ ਰੇ ਮਨ ਮੇਰੇ ਤੂੰ ਤਸ, ਉਹ ਸੱਚ ਜਿਹੜਾ ਤੇਰੇ ਅੰਤਰ ਹਿਰਦੇ ਦੇ ਵਿੱਚ ਪ੍ਰਗਟ ਹੈ ਭਾਈ ਤੂੰ ਉਸੇ ਨੂੰ ਉਸ ਦੇ ਵਿੱਚ ਰਚ ਮਿਚ ਜਾ, ਉਹ ਪਰਮ ਪਿਤਾ ਪਰਮਾਤਮਾ ਹੈ, ਸੱਚ ਹੀ ਪਰਮ ਪਿਤਾ ਪਰਮਾਤਮਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਹ ਸਾਰੇ ਹੀ ਜਦੋਂ ਤੂੰ ਇਸ ਤਰ੍ਹਾਂ ਦੀ ਸਮਝ ਤੈਨੂੰ ਆ ਜਾਏਗੀ ਨਾ ਤੇ ਤੂੰ ਇਹ ਸੱਚ ਨੂੰ ਪ੍ਰਾਪਤ ਕਰ ਲਏਗਾ ਤੇ ਤੂੰ ਇਸ ਦੇ ਵਿੱਚ ਜਿਹੜਾ ਜਦੋਂ ਰਚ ਮਿਚ ਜਾਏਗਾ ਨਾ ਤੇ ਇਹ ਸੱਚ ਤੇਰੇ ਕਾਰਜ ਪੂਰੇ ਕਰੇਗਾ, ਤੈਨੂੰ ਸਹਾਈ ਹੋਏਗਾ, ਤੇਰੀ ਇਲਾਜ ਰੱਖੇਗਾ, ਤੇਰੀ ਪੱਤ ਰੱਖੇਗਾ, ਤੈਨੂੰ ਦਰਗਾਹ ਦੇ ਵਿੱਚ ਜਿਹੜਾ ਮਾਨ ਮਿਲੇਗਾ। ਇਹ ਐਸੀ ਅਵਸਥਾ ਐਸੇ ਕਾਰਜ ਜਿਹੜੇ ਆ ਇਹ ਪਰਮ ਪਿਤਾ ਪਰਮਾਤਮਾ ਦੀ ਸਾਰੀ ਕਿਰਪਾ ਦੁਆਰਾ ਹੀ ਹੋ ਰਹੇ ਹੈ, ਤੇਰੇ ਆਪਣੇ ਜ਼ੋਰ ਨਾਲ ਨਹੀਂ ਹੋ ਰਹੇ। ਮਨੁੱਖ ਕਦੇ ਵੀ ਇਹ ਨਾ ਸਮਝੇ ਕਿ ਮੈਂ ਆਪਣੇ ਜ਼ੋਰ ਨਾਲ ਕੰਮ ਕਰ ਰਿਹਾ। ਗੁਰੂ ਸਾਹਿਬ ਕਹਿੰਦੇ ਆ ਕਿ ਜ਼ੋਰ ਨਾਲ ਕੁਛ ਵੀ ਨਹੀਂ ਹੁੰਦਾ, ਆਖਣ ਜ਼ੋਰ ਚੁਪੇ ਨਾ ਜ਼ੋਰ, ਜ਼ੋਰ ਨਾ ਮਰਨ ਜੀਣ ਨਾ ਜ਼ੋਰ, ਆਖਣ ਜ਼ੋਰ ਚੁਪੇ ਨਾ ਜ਼ੋਰ, ਜ਼ੋਰ ਨਾ ਮੰਗਣ ਦੇਣ ਨਾ ਜ਼ੋਰ, ਜ਼ੋਰ ਨਾ ਜੀਵਨ ਮਰਨ ਨਾ ਜ਼ੋਰ, ਜ਼ੋਰ ਨਾ ਰਾਜ ਮਾਲ ਮਨ ਸੋਰ, ਜ਼ੋਰ ਨਾ ਸੁਰਤੀ ਗਿਆਨ ਵਿਚਾਰ, ਜ਼ੋਰ ਨਾ ਜੁਗਤੀ ਛੁਟੈ ਸੰਸਾਰ, ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਏ। ਇਹ ਸਾਰੀਆਂ ਬਖਸ਼ਾਂ ਸੰਸਾਰ ਦੀਆਂ ਜਿਹੜੀਆਂ ਹੈ ਉਸ ਪਰਮ ਪਿਤਾ ਪਰਮਾਤਮਾ ਦੇ ਹੱਥ ਹੈ, ਮਨੁੱਖ ਦੇ ਹੱਥ ਕੋਈ ਜ਼ੋਰ ਨਹੀਂ ਹੈ ਕਿ ਉਹ ਇਹ ਪ੍ਰਾਪਤ ਕਰ ਲਵੇ। ਜਿਸ ਗੁਰਮੁਖ ਪਿਆਰੇ ਦੇ ਉੱਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ ਉਸਨੂੰ ਇਹ ਸਾਰੀਆਂ ਵਸਤਾਂ ਪ੍ਰਾਪਤ ਹੋ ਜਾਂਦੀਆਂ, ਉਸਨੂੰ ਗਿਆਨ ਵੀ ਪ੍ਰਾਪਤ ਹੋ ਜਾਂਦਾ, ਉਸਨੂੰ ਪਰਮ ਪਿਤਾ ਪਰਮਾਤਮਾ ਦੇ ਦਰਸੇ ਵੀ ਪ੍ਰਾਪਤ ਹੋ ਜਾਂਦੇ ਆ, ਉਸਨੂੰ ਸਾਰੇ ਪਦਾਰਥ ਪ੍ਰਾਪਤ ਹੋ ਜਾਂਦੇ ਆ, ਉਹ ਉਸਨੂੰ ਇਹ ਉਪਸਥਿਤੀ ਜਿਹੜੀ ਪਰਮਾਤਮਾ ਦੀ ਉਹ ਵੀ ਅਨਹਦ ਨਾਦ ਵੱਜ ਕੇ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਦੇ ਨਾਲ ਪਰਮਾਤਮਾ ਜਿਹੜਾ ਹੈ ਆਪਣੇ ਗੁਰਮੁਖ ਪਿਆਰੇ ਨੂੰ ਜਿਹੜੇ ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਨਾਲ ਪਿਆਰ ਕਰਦੇ ਆ ਉਹਨਾਂ ਨੂੰ ਪਰਮ ਪਦ ਬਖਸ਼ ਦਿੰਦਾ, ਉਹਨਾਂ ਨੂੰ ਸੰਸਾਰ ਦੇ ਵਿੱਚ ਪ੍ਰਗਟ ਕਰ ਦਿੰਦਾ, ਉਹਨਾਂ ਦੇ ਸਾਰੇ ਕਾਰਜ ਜਿਹੜੇ ਆ ਉਹ ਪਰਮ ਪਿਤਾ ਪਰਮਾਤਮਾ ਪੂਰੇ ਕਰਦਾ। ਤੇ ਇਸ ਕਰਕੇ ਗੁਰੂ ਸਾਹਿਬ ਕਹਿੰਦੇ ਆ ਭਾਈ ਇਹ ਮਨਾ ਤੂੰ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਰਚ ਜਾ, ਪਰਮਾਤਮਾ ਦੇ ਸੱਚ ਦੇ ਵਿੱਚ ਰਚ ਜਾ ਤੇ ਤੇਰੇ ਸਾਰੇ ਕਾਰਜ ਪੂਰੇ ਹੋ ਜਾਣਗੇ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਜੇ ਪ੍ਰਸਾਦ ਸਭ ਕੀ ਗਤ ਹੋਏ, ਨਾਨਕ ਜਾਪ
ਜਪੈ ਜਪ ਸੋਏ। ਹੁਣ ਗੁਰੂ ਸਾਹਿਬ ਕਹਿੰਦੇ ਆ ਭਾਈ ਇਹ ਕੋਈ ਜਿਹੜੀਆਂ ਬਖਸ਼ਾਂ ਜਿਹੜੀਆਂ ਕੋਈ ਇੱਕ ਅੱਧੇ ਬੰਦੇ ਨੂੰ ਪਰਮਾਤਮਾ ਨਹੀਂ ਬਖਸ਼ਦਾ, ਪਰਮਾਤਮਾ ਤਾਂ ਸੰਸਾਰ ਦੇ ਸਾਰੇ ਬੰਦਿਆਂ ਨੂੰ ਇਹ ਬਖਸ਼ਾਂ ਬਖਸ਼ ਸਕਦਾ ਜਿਹੜੇ ਉਹ ਪਰਮਾਤਮਾ ਦੀ ਸ਼ਰਨ ਹੋ ਜਾਣਗੇ, ਜਿਹੜੇ ਉਹ ਪਰਮ ਪਿਤਾ ਪਰਮਾਤਮਾ ਦਾ ਪਿਆਰ ਕਰਨਗੇ, ਜਿਹੜੇ ਪਰਮਾਤਮਾ ਦਾ ਓਟ ਆਸਰਾ ਤੱਕਣਗੇ, ਜਿਹੜੇ ਪਰਮਾਤਮਾ ਦਾ ਧਿਆਨ ਧਰਨਗੇ, ਪਰਮਾਤਮਾ ਦਾ ਨਾਮ ਸਿਮਰਨ ਕਰਨਗੇ ਔਰ ਆਪਣੇ ਆਪ ਨੂੰ ਸੱਚ ਦੇ ਰਸਤੇ ਜੋੜ ਕੇ ਸੱਚ ਨੂੰ ਧਾਰਨ ਕਰ ਲੈਣਗੇ, ਸੱਚ ਦੇ ਵਿੱਚ ਰਚ ਮਿਚ ਜਾਣਗੇ, ਸ਼ਰਨਾਗਤ ਹੋ ਕੇ ਪਰਮਾਤਮਾ ਦੀ ਗੁਰਮਤ ਨੂੰ ਧਾਰਨ ਕਰਦੇ ਹੋਏ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣਗੇ, ਜਿਹੜੇ ਇਸ ਤਰ੍ਹਾਂ ਦੇ ਬੰਦੇ ਹੁੰਦੇ ਆ ਨਾ, ਤੇ ਉਹਨਾਂ ਨੂੰ ਸਾਰੇ ਸੰਸਾਰ ਦੇ ਸਾਰੇ ਲੋਕਾਂ ਨੂੰ ਗੁਰੂ ਸਾਹਿਬ ਕਹਿੰਦੇ ਆ ਵੀ ਐਸੀ ਬਖਸ਼ਿਸ਼ ਪ੍ਰਾਪਤ ਹੋ ਸਕਦੀ ਹੈ, ਐਸਾ ਕਲਿਆਣ ਉਹਨਾਂ ਦਾ ਹੋ ਸਕਦਾ, ਐਸੀ ਗੱਤ ਉਹਨਾਂ ਦੀ ਹੋ ਸਕਦੀ ਹੈ ਜੇ ਉਹ ਪਰਮਾਤਮਾ ਦਾ ਨਾਮ ਸਿਮਰਨ ਕਰਨ। ਗੁਰੂ ਸਾਹਿਬ ਕਹਿੰਦੇ ਜੇ ਪ੍ਰਸਾਦ ਸਭ ਕੀ ਗੱਤ ਹੋਏ, ਤੇ ਗੁਰੂ ਸਾਹਿਬ ਫਿਰ ਸਾਨੂੰ ਇਹ ਸੰਸਾਰ ਦੇ ਲੋਕਾਂ ਨੂੰ ਇਹ ਸਮਝਾਉਂਦੇ ਆ ਭਾਈ ਸੰਸਾਰ ਦੇ ਲੋਕੋ, ਤੁਸੀਂ ਉਸ ਪਰਮ ਪਿਤਾ ਪਰਮਾਤਮਾ ਦਾ ਜਾਪ ਜਪੋ। ਗੁਰੂ ਸਾਹਿਬ ਕਹਿੰਦੇ ਨਾਨਕ ਜਾਪ ਜਪੈ ਜਪ ਸੋਏ। ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਹੁਣ ਸਾਨੂੰ ਇਸ ਪਦੀ ਦੇ ਵਿੱਚ ਇਹ ਸਮਝਾਉਂਦੇ ਆ ਭਾਈ ਤੁਸੀਂ ਉਸ ਪਰਮਾਤਮਾ ਦਾ ਜਪ ਜਿਹੜਾ ਹੈ, ਨਾਮ ਸਿਮਰਨ ਜਿਹੜਾ ਹੈ, ਉਸ ਨੂੰ ਜਪ ਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਪ੍ਰਾਪਤ ਕਰ ਲਓ। ਇਹ ਗੁਰੂ ਸਾਹਿਬ ਸਾਨੂੰ ਇਹ ਪੱਕਾ ਦ੍ਰਿੜ ਵਿਸ਼ਵਾਸ ਕਰਕੇ ਸਾਨੂੰ ਇਹ ਸਮਝਾਉਂਦੇ ਆ ਕਿ ਜਦੋਂ ਤੁਸੀਂ ਉਸਦਾ ਨਾਮ ਸਿਮਰਨ ਕਰੋਗੇ ਨਾ, ਤੇ ਸੰਸਾਰ ਦੇ ਸਾਰੇ ਜੀਵਾਂ ਨੂੰ ਹੀ, ਸਾਰੇ ਜੀਵ ਜਿੰਨੇ ਵੀ ਪਰਮਾਤਮਾ ਦਾ ਨਾਮ ਸਿਮਰਨ ਕੇ ਉਹਨਾਂ ਨੂੰ ਹੀ ਪਰਮਾਤਮਾ ਦੀ ਇਹ ਬਖਸ਼ਿਸ਼ ਪ੍ਰਾਪਤ ਹੋ ਜਾਏਗੀ, ਪਰਮਾਤਮਾ ਦੀ ਕਿਰਪਾ ਪ੍ਰਾਪਤ ਹੋ ਜਾਏਗੀ। ਤੇ ਗੱਲ ਹੈ, ਲੋੜ ਹੈ ਕਿ ਤੁਸੀਂ ਪਰਮਾਤਮਾ ਦੀ ਸ਼ਰਨਾਗਤ ਹੋ, ਪਰਮਾਤਮਾ ਤੋਂ ਨਾਮ ਮੰਗੋ, ਪਰਮਾਤਮਾ ਦਾ ਦਰਸਦਾਰਾ ਮੰਗੋ, ਪਰਮਾਤਮਾ ਨੂੰ ਬੇਨਤੀਆਂ ਲਾਓ। ਗੁਰੂ ਸਾਹਿਬ ਕਹਿੰਦੇ ਆ ਬਿਨਵੰਤ, ਜਦੋਂ ਅਸੀਂ ਬਿਨੇਵੰਤ ਹੋ ਜਾਵਾਂਗੇ ਨਾ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਤੇ ਜਦੋਂ ਅਸੀਂ ਪਰਮਾਤਮਾ ਦੀ ਸ਼ਰਨ ਹੋ ਕੇ ਇਹ ਬਿਣੇ ਲਗਾਵਾਂਗੇ, ਪਰਮਾਤਮਾ ਸਾਡੇ ਤੇ ਕਿਰਪਾ ਕਰੋ, ਪਰਮਾਤਮਾ ਦੇ ਅਸੀਂ ਚਰਨ ਸ਼ਰਨ ਦੇ ਵਿੱਚ ਹੋ ਜਾਵਾਂਗੇ, ਪਰਮਾਤਮਾ ਦੇ ਅਸੀਂ ਹੁਕਮ ਨੂੰ ਮੰਨਣਾ ਸ਼ੁਰੂ ਕਰ ਦਾਂਗੇ, ਪਰਮਾਤਮਾ ਦੇ ਨਾਮ ਨੂੰ ਸਿਮਰਨ ਕਰਨ ਸ਼ੁਰੂ ਕਰ ਦਾਂਗੇ, ਤੇ ਉਦੋਂ ਇਹ ਅਰਹਦ ਤੂਰੇ ਜਿਹੜੇ ਆ ਸਾਡੇ ਵੀ ਦਸਵੇਂ ਦੁਆਰ ਦੇ ਵਿੱਚ ਵੱਜਣੇ ਸ਼ੁਰੂ ਹੋ ਜਾਂਦੇ ਆ ਗੁਰੂ ਸਾਹਿਬ। ਤੇ ਗੁਰੂ ਸਾਹਿਬ ਇਹ ਸਾਰਾ ਕੁਛ ਜਿਹੜਾ ਆਪ ਹੀ ਆਪਣੀ ਕਿਰਪਾ ਕਰਕੇ ਆਪਣੇ ਸੇਵਕ ਤੋਂ ਕਰਵਾਉਂਦਾ ਹੈ, ਅੱਗੇ ਗੁਰੂ ਸਾਹਿਬ ਸਾਨੂੰ ਬਖਸ਼ਿਸ਼ ਕਰਦੇ ਆ। ਕੀ ਕਹਿੰਦੇ ਆ ਅਸ਼ਪਦੀ ਦੇ ਵਿੱਚ, ਅੱਠਵੀਂ ਪਦੀ ਦੇ ਵਿੱਚ ਗੁਰੂ ਸਾਹਿਬ ਸਾਨੂੰ ਇਹ ਸਮਝਾਉਂਦੇ ਆ ਆਪ ਜਪਾਏ ਜਪੈ ਸੋ ਨਾਓ, ਆਪ ਗਵਾਏ ਸੋ ਹਰ ਗੁਣ ਗਾਓ, ਪ੍ਰਭ ਕਿਰਪਾ ਤੇ ਹੋਏ ਪ੍ਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ, ਪ੍ਰਭ ਸੂ ਪ੍ਰਸੰਨ ਬਸੈ ਮਨ ਸੋਏ, ਪ੍ਰਭ ਦਇਆ ਤੇ ਮਤ ਉਤਮ ਹੋਏ, ਸਰਬ ਨਿਦਾਨ ਪ੍ਰਭ ਤੇਰੀ ਮਇਆ, ਆਪੂ ਕਛੂ ਨਾ ਕਿਨਹੂ ਲਿਆ, ਜਿਤ ਜਿਤ ਲਾਵੋ ਤਿਤ ਤਿਤ ਲੱਗੈ ਹਰਨਾਥ, ਨਾਨਕ ਇਨ ਕੈ ਕਛੂ ਨਾ ਹਾਥ, ਜਿਤ ਜਿਤ ਲਾਵੋ ਤਿਤ ਲੱਗੈ ਹਰਨਾਥ, ਨਾਨਕ ਇਨ ਕੈ ਕਛੂ ਨਾ ਹਾਥ। ਤੋ ਹੁਣ ਇਹ ਛੇਵੀਂ ਅਸ਼ਟਪਦੀ ਦੀ ਅੱਠਵੀਂ ਪਦੀ ਦੇ ਵਿੱਚ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਭਾਈ ਇਹ ਸਾਰੀਆਂ ਕਿਰਪਾ ਜਿਹੜੀਆਂ ਤੁਸੀਂ ਪਿੱਛੇ ਪਦੀ ਦੇ ਵਿੱਚ ਸਰਵਣ ਕੀਤੀਆਂ ਹੈ, ਇਹ ਸਾਰੀਆਂ ਇਹ ਪਰਮਾਤਮਾ ਹੀ ਸਾਡੇ ਤੋਂ ਆਪ ਹੀ ਕਰਵਾ ਦਿੰਦਾ, ਪਰ ਲੋੜ ਹੈ ਕਿ ਆਪਣੇ ਆਪ ਨੂੰ ਪਰਮਾਤਮਾ ਦੀ ਸ਼ਰਨਾਗਤ ਕਰਨ ਦੀ। ਆਪਣੇ ਆਪ ਨੂੰ ਜਦੋਂ ਅਸੀਂ ਪਰਮਾਤਮਾ ਦੀ ਸ਼ਰਨਾਗਤ ਕਰ ਲਵਾਂਗੇ, ਪਰਮਾਤਮਾ ਤੋਂ ਬਿਨੇਵੰਤ ਹੋ ਕੇ ਉਸਦਾ ਨਾਮ ਮੰਗਾਂਗੇ, ਉਸਦਾ ਪਿਆਰ ਮੰਗਾਂਗੇ, ਤੇ ਉਦੋਂ ਇਹ ਬਖਸ਼ਾਂ ਜਿਹੜੀਆਂ ਪਰਮ ਪਿਤਾ ਪਰਮਾਤਮਾ ਹੁਣ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਆ ਵੀ ਕਿਵੇਂ ਕਿਵੇਂ ਕਰਦੇ ਆ। ਗੁਰੂ ਸਾਹਿਬ ਕਹਿੰਦੇ ਆ ਆਪ ਜਪਾਏ ਜਪੈ ਸੋ ਨਾਓ। ਜਿਹੜਾ ਗੁਰਮੁਖ ਪਿਆਰਾ ਪਰਮਾਤਮਾ ਦੀ ਸ਼ਰਨ ਹੋ ਕੇ ਪਰਮਾਤਮਾ ਤੋਂ ਨਾਮ ਮੰਗ ਕੇ ਪਰਮਾਤਮਾ ਦੀ ਕਿਰਪਾ ਹੁੰਦੀ ਆ, ਉਸਨੂੰ ਨਾਮ ਪ੍ਰਾਪਤ ਹੋ ਜਾਂਦਾ ਹੈ ਤੇ ਉਸ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ, ਗੁਰੂ ਸਾਹਿਬ ਕਹਿੰਦੇ ਆ ਵੀ ਉਸ ਦੇ ਉੱਤੇ ਪਰਮ ਪਿਤਾ ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ, ਕਿਰਪਾ ਹੋ ਜਾਂਦੀ ਹੈ, ਔਰ ਉਹ ਪਰਮ ਪਿਤਾ ਪਰਮਾਤਮਾ ਆਪਣੀ ਕਿਰਪਾ ਕਰਕੇ ਉਸ ਗੁਰਮੁਖ ਪਿਆਰੇ ਨੂੰ ਆਪਣਾ ਨਾਮ ਆਪ ਹੀ ਜਪਾਉਂਦਾ ਹੈ।
ਆਪ ਹੀ ਬਖਸ਼ਿਸ਼ ਕਰਦਾ ਹੈ। ਉਹਦਾ ਨਾਮ ਜਿਹੜਾ ਉਹ ਗੁਰਮੁਖ ਪਿਆਰਾ ਜਿਹੜਾ ਸਦਾ ਪਰਮਾਤਮਾ ਦੇ ਨਾਮ ਨੂੰ ਸਿਮਰਨ ਕਰਦਾ ਹੋਇਆ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹਿੰਦਾ। ਤੇ ਗੁਰੂ ਸਾਹਿਬ ਕਹਿੰਦੇ ਆ, ਆਪ ਗਵਾਏ ਸੋ ਹਰ ਗੁਣ ਗਾਓ। ਆਪ ਹੀ ਉਹ ਪਰਮ ਪਿਤਾ ਪਰਮਾਤਮਾ ਜਦੋਂ ਗਾਉਂਦਾ ਹੈ ਨਾ ਸਾਨੂੰ, ਤੇ ਉਦੋਂ ਹੀ ਇਹ ਪਰਮਾਤਮਾ ਦੇ ਨਾਮ ਦੇ ਗੁਣ ਜਿਹੜੇ ਹੈ, ਪਰਮਾਤਮਾ ਦੇ ਸਿਫਤ ਸਲਾਹ ਦੇ ਗੁਣ ਜਿਹੜੇ ਹੈ, ਪਰਮਾਤਮਾ ਦੇ ਜਸ ਜਿਹੜੇ ਹੈ, ਉਹ ਇਹ ਗੁਰਮੁਖ ਪਿਆਰਾ ਗਾਉਣਾ ਸ਼ੁਰੂ ਕਰਦਾ। ਪਰ ਆਪਣੇ ਜ਼ੋਰ ਨਾਲ ਕੁਛ ਨਹੀਂ ਕਰ ਸਕਦਾ, ਪਰਮਾਤਮਾ ਹੀ ਜਦੋਂ ਕਿਰਪਾ ਕਰਦਾ ਤੇ ਉਦੋਂ ਹੀ ਇਹ ਗੁਣ ਗਾਏ ਜਾਂਦੇ ਆ, ਉਦੋਂ ਹੀ ਜਸ ਕੀਤੀ ਜਾਂਦੀ ਆ, ਉਦੋਂ ਹੀ ਸਿਫਤ ਸਲਾਹ ਕੀਤੀ ਜਾਂਦੀ ਆ, ਉਦੋਂ ਹੀ ਪਰਮਾਤਮਾ ਦੀ ਬਖਸ਼ਿਸ਼ ਜਿਹੜੀ ਆ, ਸਾਨੂੰ ਬਖਸ਼ਿਸ਼ ਪ੍ਰਾਪਤ ਹੋ ਕੇ ਅਸੀਂ ਪਰਮਾਤਮਾ ਦੀ ਸ਼ਰਨ ਦੇ ਵਿੱਚ ਪਰਮਾਤਮਾ ਦੇ ਦਰਸ ਦਾਰੇ ਕਰਨੇ ਸ਼ੁਰੂ ਕਰ ਦਿੰਦੇ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਪ੍ਰਭ ਕਿਰਪਾ ਤੇ ਹੋਏ ਪਰਗਾਸ, ਪ੍ਰਭੂ ਦਇਆ ਤੇ ਕਮਲ ਵਿਗਾਸ। ਗੁਰੂ ਸਾਹਿਬ ਕਹਿੰਦੇ ਆ ਵੀ ਜਿਹੜਾ ਗੁਰਮੁਖ ਪਿਆਰਾ ਪਰਮਾਤਮਾ ਦਾ ਨਾਮ ਸਿਮਰਨ ਕਰਦਾ, ਪਰਮਾਤਮਾ ਦੀ ਕਿਰਪਾ ਉਸ ਤੇ ਹੋ ਜਾਂਦੀ ਆ, ਉਹ ਪਰਮਾਤਮਾ ਦਾ ਨਾਮ ਗਾਉਂਦਾ ਰਹਿੰਦਾ ਲਗਾਤਾਰ, ਅੱਠੋ ਪੈਰ ਉਸਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵੱਸ ਜਾਂਦਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਉਹ ਪਰਮਾਤਮਾ ਦੀ ਕਿਰਪਾ ਦੁਆਰਾ ਫਿਰ ਉਸ ਦੇ ਅੰਤਰ ਹਿਰਦੇ ਦੇ ਵਿੱਚ ਜਿਹੜਾ ਉਹ ਪਰਮ ਪਿਤਾ ਪਰਮਾਤਮਾ ਦਾ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਉਸ ਨੂੰ ਗਿਆਨ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹ ਗਿਆਨ ਪ੍ਰਾਪਤ ਕਰਕੇ ਪਰਮਾਤਮਾ ਦਾ, ਪਰਮਾਤਮਾ ਦੀ ਸਾਰੇ ਗੱਲ ਜਿਹੜੀ ਹੈ ਉਸਨੂੰ ਸਮਝ ਲੈਂਦਾ ਹੈ, ਔਰ ਉਹ ਗਿਆਨ ਪ੍ਰਾਪਤ ਕਰਕੇ ਉਸ ਪਰਮਾਤਮਾ ਦਾ ਹੁਕਮ ਨੂੰ ਮੰਨਦਾ ਹੋਇਆ ਉਸਦੀ ਰਜ਼ਾ ਦੇ ਵਿੱਚ ਪਰਮਾਤਮਾ ਦਾ ਨਾਮ ਸਿਮਰਨ ਕਰਦਾ ਰਹਿੰਦਾ ਹੈ। ਤੇ ਉਦੋਂ ਇਹ ਪ੍ਰਕਾਸ਼ ਜਿਹੜਾ ਹੈ ਉਸਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਪ੍ਰਕਾਸ਼ ਜਿਹੜਾ ਪ੍ਰਗਟ ਹੋਣਾ ਸ਼ੁਰੂ ਹੋ ਜਾਂਦਾ, ਉਸ ਨੂੰ ਸੂਝ ਆਉਣੀ ਸ਼ੁਰੂ ਹੋ ਜਾਂਦੀ ਹੈ, ਉਸ ਨੂੰ ਪਰਮ ਪਿਤਾ ਪਰਮਾਤਮਾ ਦੇ ਦਰਸ ਦਾਰੇ ਹੋਣੇ ਸ਼ੁਰੂ ਹੋ ਜਾਂਦੇ। ਤੇ ਗੁਰੂ ਸਾਹਿਬ ਅੱਗੇ ਕੀ ਕਹਿੰਦੇ ਆ, ਪ੍ਰਭੂ ਦਇਆ ਤੇ ਕਮਲ ਵਿਗਾਸ। ਸਾਡੇ ਮਨ ਦਾ ਹਿਰਦਾ ਜਿਹੜਾ ਜਦੋਂ ਪਰਮਾਤਮਾ ਪ੍ਰਗਟ ਹੋ ਜਾਂਦਾ ਹੈ, ਸਾਡੇ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ, ਤੇ ਉਦੋਂ ਸਾਡੇ ਮਨ ਦਾ ਕਮਲ ਜਿਹੜਾ ਹੈ ਨਾ, ਉਹ ਵਿਗਾਸਣਾ ਸ਼ੁਰੂ ਹੋ ਜਾਂਦਾ ਹੈ, ਉਹ ਖੁਸ਼ੀਆਂ ਨੂੰ ਪ੍ਰਾਪਤ ਹੋਣਾ ਅੰਦਰੋਂ ਜਿਹੜਾ ਹੈ ਪਰਮਾਤਮਾ ਦਾ ਦਰਸ ਦਾਰੇ ਕਰਕੇ, ਇਹ ਮਨ ਜਿਹੜਾ ਸਾਡਾ ਇਹ ਖੁਸ਼ ਹੁੰਦਾ ਹੈ। ਕਮਲ ਸਾਡਾ ਮਨ ਦਾ ਕਮਲ ਜਿਹੜਾ ਪਹਿਲਾਂ ਮੁਰਝਾਇਆ ਹੁੰਦਾ ਹੈ ਪਰਮਾਤਮਾ ਦਾ ਵਿਛੋੜਾ ਪ੍ਰਾਪਤ ਕਰਕੇ, ਔਰ ਜਦੋਂ ਉਹ ਪਰਮਾਤਮਾ ਦੇ ਦਰਸ ਦਾਰੇ ਦੇਖਦਾ ਨਾ, ਤਾਂ ਉਦੋਂ ਇਹ ਕਮਲ ਜਿਹੜਾ ਹੈ ਉਹ ਵਿਗਾਸਣਾ ਸ਼ੁਰੂ ਹੋ ਜਾਂਦਾ, ਖੁਸ਼ੀ ਉਹਨੂੰ ਪ੍ਰਾਪਤ ਹੁੰਦੀ ਆ, ਉਹ ਖੇੜੇ ਦੇ ਵਿੱਚ ਆ ਜਾਂਦਾ ਹੈ। ਜਿਸ ਤਰ੍ਹਾਂ ਸੂਰਜ ਨੂੰ ਦੇਖ ਕੇ ਸੂਰਜ ਮੁਖੀ ਜਿਹੜੀ ਹੈ ਨਾ, ਜਾਂ ਕਮਲ ਦਾ ਫੁੱਲ ਜਿਹੜਾ ਹੈ ਸੂਰਜ ਨੂੰ ਦੇਖ ਕੇ ਖਿੜਦਾ ਹੈ, ਔਰ ਜਦੋਂ ਸੂਰਜ ਛਿਪ ਜਾਂਦਾ ਹੈ ਉਦੋਂ ਇਹ ਮੁਰਝਾ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਪਰਮਾਤਮਾ ਦਾ ਇਸ ਆਤਮਾ ਨੂੰ, ਇਸ ਮਨ ਨੂੰ ਵਿਛੋੜਾ ਪਿਆ ਹੁੰਦਾ, ਉਦੋਂ ਇਹ ਮੁਰਝਾਇਆ ਹੁੰਦਾ, ਪਰ ਜਦੋਂ ਇਹ ਪਰਮ ਪਿਤਾ ਪਰਮਾਤਮਾ ਦਾ ਪ੍ਰਕਾਸ਼ ਪ੍ਰਾਪਤ ਕਰਕੇ ਪਰਮਾਤਮਾ ਦੇ ਦਰਸ ਦਾਰੇ ਕਰਨੇ ਸ਼ੁਰੂ ਕਰ ਦਿੰਦਾ, ਉਦੋਂ ਇਹ ਮਨ ਦਾ ਕਮਲ ਵੀ ਜਿਹੜਾ ਹੈ ਇਹ ਖੇੜੇ 'ਚ ਆ ਜਾਂਦਾ ਹੈ। ਹੁਣ ਅੱਗੇ ਗੁਰੂ ਸਾਹਿਬ ਕੀ ਕਹਿੰਦੇ ਆ, ਪ੍ਰਭ ਸੂ ਪ੍ਰਸੰਨ ਬਸੈ ਮਨ ਸੋਏ। ਤੇ ਇਸ ਤਰ੍ਹਾਂ ਦੇ ਨਾਲ ਉਸ ਮਨ ਦੇ ਵਿੱਚ ਉਹ ਪਰਮਾਤਮਾ ਜਿਹੜਾ ਹੈ ਸੁਪ੍ਰਸੰਨ ਹੋ ਕੇ, ਖੁਸ਼ ਹੋ ਕੇ ਪਰਮਾਤਮਾ ਜਿਹੜਾ ਹੈ ਉਸ ਮਨ ਦੇ ਵਿੱਚ ਵਾਸਾ ਕਰ ਲੈਂਦਾ ਹੈ, ਉਸ ਸਰੀਰ ਦੇ, ਉਸ ਆਤਮਾ ਦੇ ਨਾਲ ਵਾਸਾ ਕਰ ਲੈਂਦਾ ਹੈ ਸਰੀਰ ਦੇ ਵਿੱਚ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਪਰਮਾਤਮਾ ਦੀਆਂ ਖੁਸ਼ੀਆਂ ਜਿਹੜੀਆਂ ਹੈ ਉਸ ਮਨ ਨੂੰ ਪ੍ਰਾਪਤ ਹੋਈਆਂ ਰਹਿੰਦੀਆਂ। ਗੁਰੂ ਸਾਹਿਬ ਕਹਿੰਦੇ ਆ, ਪ੍ਰਭ ਦਇਆ ਤੇ ਮਤ ਉਤਮ ਹੋਏ। ਤੇ ਉਸ ਪਰਮ ਪਿਤਾ ਪਰਮਾਤਮਾ ਦੀ ਦਇਆ ਦੁਆਰਾ, ਕਿਰਪਾ ਨਿਧੀ ਦੁਆਰਾ, ਕਿਰਪਾ ਦੁਆਰਾ ਇਹ ਸਾਨੂੰ ਉਸ ਪਰਮ ਪਿਤਾ ਪਰਮਾਤਮਾ ਦੀ ਮਤ ਜਿਹੜੀ ਹੈ, ਜਿਸ ਨੂੰ ਅਸੀਂ ਸੁਮਤ ਕਹਿੰਦੇ ਹਾਂ, ਜਿਸ ਨੂੰ ਅਸੀਂ, ਗੁਰੂ ਸਾਹਿਬ ਕਹਿੰਦੇ ਆ, ਤਿੱਥੇ ਘੜੀ ਹੈ ਸੁਰਤ ਮਤ ਮਨ ਬੁੱਧ, ਤਿੱਥੇ ਘੜੀ ਹੈ ਸੁਰਾਂ ਸਿੱਧਾਂ ਕੀ ਸਿੱਧ, ਸੁਰਾਂ ਸਿੱਧਾਂ ਕੀ ਸੁੱਧ, ਤਿੱਥੇ ਘੜੀਏ ਹੈ ਭਾਵ ਉਦੋਂ ਜਦੋਂ ਐਸੀ ਅਵਸਥਾ ਦੇ ਵਿੱਚ ਗੁਰਮੁਖ ਪਿਆਰਾ ਆ ਜਾਂਦਾ ਨਾ, ਉਦੋਂ ਇਹ ਪਰਮਾਤਮਾ ਦੀ ਦਇਆ ਹੁੰਦੀ ਹੈ, ਔਰ ਸਾਨੂੰ ਪਰਮਾਤਮਾ ਦੀ ਉੱਤਮ ਮਤ ਜਿਹੜੀ ਹੈ ਨਾ, ਉਹ ਸਾਡੀ ਬੁੱਧੀ ਦੇ ਵਿੱਚ ਆ ਜਾਂਦੀ ਹੈ, ਔਰ ਸਾਡੀ ਬੁੱਧੀ ਜਿਹੜੀ ਆ ਉਸ ਮਤ ਨੂੰ ਧਾਰਨ ਕਰਕੇ ਇੱਕ ਖੇੜਾ, ਇੱਕ ਖੁਸ਼ੀ ਪ੍ਰਾਪਤ ਕਰ ਲੈਂਦੀ ਹੈ। ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਕਹਿੰਦੇ ਆ, ਸਰਬ ਨਿਦਾਨ ਪ੍ਰਭ ਤੇਰੀ ਮਾਇਆ। ਤੇ ਇਸ ਤਰ੍ਹਾਂ ਦੇ ਜਦੋਂ ਅਵਸਥਾ ਗੁਰਮੁਖ ਪਿਆਰੇ ਦੀ ਬਣਦੀ ਹੈ ਨਾ, ਤਾਂ ਉਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਉਹ ਗੁਰਮੁਖ ਪਿਆਰੇ ਦੇ ਚਰਨਾਂ ਸ਼ਰਨਾਂ ਦੇ ਵਿੱਚ ਨੌ ਨਿਧਾਂ ਦੇ ਖਜ਼ਾਨੇ ਜਿਹੜੇ ਹੈ, ਰਿਧੀਆਂ ਸਿੱਧੀਆਂ ਦੇ ਖਜ਼ਾਨੇ ਜਿਹੜੇ ਆ, ਸਾਰੇ ਸੰਸਾਰ ਦੇ ਪਦਾਰਥਾਂ ਦੇ ਭੰਡਾਰੇ ਜਿਹੜੇ ਹੈ, ਉਹ ਪਰਮਾਤਮਾ ਦੀ ਕਿਰਪਾ ਦੁਆਰਾ ਉਸ ਨੂੰ ਪ੍ਰਾਪਤ ਹੋ ਜਾਂਦੇ। ਸਰਬ ਨਿਦਾਨ ਪ੍ਰਭ ਤੇਰੀ ਮਾਇਆ। ਮਾਇਆ ਕਹਿੰਦੇ ਕਿਰਪਾ ਨੂੰ, ਖੁਸ਼ੀ ਨੂੰ। ਜਦੋਂ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ ਨਾ, ਉਦੋਂ ਹੀ ਇਹ ਸਾਰੇ ਭੰਡਾਰੇ ਜਿਹੜੇ ਆ ਗੁਰਮੁਖ ਪਿਆਰੇ ਦੇ ਚਰਨਾਂ ਦੇ ਵਿੱਚ ਆ ਜਾਂਦੇ ਆ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ, ਆਪੋ ਕਛੂ ਨਾ ਕਿਨਹੂ ਲਿਆ। ਜੇ ਕੋਈ ਗੁਰਮੁਖ ਪਿਆਰਾ ਕਵੇ ਨਾ ਕਿ ਅਸੀਂ ਆਪਣੇ ਜ਼ੋਰ ਨਾਲ ਨਾਮ ਸਿਮਰਨ ਕਰਕੇ
ਤੇ ਇਹ ਭੰਡਾਰੇ ਅਸੀਂ ਪ੍ਰਾਪਤ ਕਰ ਲਵਾਂਗੇ। ਗੁਰੂ ਸਾਹਿਬ ਕਹਿੰਦੇ ਆਪ ਦੀ ਜ਼ੋਰ ਨਾਲ ਕਦੇ ਨਹੀਂ ਪ੍ਰਾਪਤ ਹੁੰਦੇ, ਇਹ ਜਦੋਂ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ, ਜਦੋਂ ਪਰਮਾਤਮਾ ਦੀ ਮਾਇਆ ਹੁੰਦੀ ਹੈ, ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਦੋਂ ਪਰਮਾਤਮਾ ਸਾਡੇ ਤੇ ਸੁਪ੍ਰਸੰਨ ਹੋ ਜਾਂਦਾ ਹੈ, ਉਦੋਂ ਹੀ ਇਹ ਵਸਤਾਂ ਦੀ ਪ੍ਰਾਪਤੀ ਹੁੰਦੀ ਹੈ, ਉਦੋਂ ਹੀ ਸਾਰੀਆਂ ਬਖਸ਼ਾਂ ਜਿਹੜੀਆਂ ਸਾਨੂੰ ਪ੍ਰਾਪਤ ਹੁੰਦੀਆਂ। ਗੁਰੂ ਦੀ ਕਿਰਪਾ ਦੁਆਰਾ ਹੀ ਇਹ ਸਾਰਾ ਕੁਛ ਅਸੀਂ ਪ੍ਰਾਪਤ ਕਰਦੇ ਹਾਂ। ਤੇ ਗੁਰੂ ਸਾਹਿਬ ਕਹਿੰਦੇ ਆ ਵੀ ਇਸ ਸੰਸਾਰ ਦੇ ਵਿੱਚ ਜਿੰਨੇ ਵੀ ਲੋਕ ਹੈ ਨਾ, ਜੈਸੇ ਜੈਸੇ ਕਰਮ ਹੁੰਦੇ ਆ ਪਰਮਾਤਮਾ ਵੈਸੇ ਵੈਸੇ ਕਰਮ ਉਹਨਾਂ ਨੂੰ ਲਾ ਦਿੰਦਾ ਤੇ ਉਹੋ ਜਿਹੇ ਉਹ ਕਰਮ ਕਮਾਉਂਦੇ ਆ। ਹੁਣ ਇਸ ਅੱਗੇ ਜੋ ਤੁਕ ਹੈ ਗੁਰੂ ਸਾਹਿਬ ਕਹਿੰਦੇ ਆ ਵੀ ਇਹ ਸੰਸਾਰ ਦੇ ਜੀਵ ਜਿਹੜੇ ਆ ਆਪਣੇ ਕਰਮਾਂ ਦੇ ਮੁਤਾਬਕ ਹੀ ਇਹ ਕਰਮ ਕਰਦੇ ਆ। ਕੀ ਕਰਦੇ ਆ? ਜਿੱਤ ਜਿੱਤ ਲਾਵੋ ਤਿੱਤ ਲੱਗੈ ਹਰ ਨਾਥ। ਹੇ ਪਰਮ ਪਿਤਾ ਪਰਮਾਤਮਾ ਨਾਥ ਸਾਰੇ ਜੀਵਾਂ ਦੇ ਮਾਲਕ, ਤੁਸੀਂ ਜਿੱਧਰ ਜਿਸ ਕਿਸੇ ਜੀਵ ਨੂੰ ਲਾਉਂਦੇ ਹੋ ਨਾ, ਜਿਹੜੇ ਪਾਸੇ ਲਾਉਂਦੇ ਹੋ, ਜਿੱਤ ਜਿੱਤ ਲਾਵੋ ਜਿਹੜੇ ਪਾਸੇ ਲਾਉਂਦੇ ਹੋ ਇਹਨਾਂ ਜੀਵਾਂ ਨੂੰ, ਇਹ ਉਸੇ ਪਾਸੇ ਲੱਗ ਕੇ ਇਹ ਕਰਮ ਕਰਦੇ ਆ। ਤੇ ਗੁਰੂ ਸਾਹਿਬ ਕਹਿੰਦੇ ਆ ਨਾਨਕ ਇਨ ਕੈ ਕਛੂ ਨਾ ਹਾਥ। ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਇਹ ਸਮਝਾਉਂਦੇ ਹੈ, ਔਰ ਪਰਮਾਤਮਾ ਨੂੰ ਵੀ ਇਹ ਸਾਨੂੰ ਪ੍ਰਗਟ ਕਰਦੇ, ਔਰ ਪਰਮਾਤਮਾ ਦੀ ਇਹ ਬਖਸ਼ਿਸ਼ ਜਿਹੜੀ ਹੈ ਉਹ ਸਾਨੂੰ ਸਮਝਾਉਂਦੇ ਆ ਕਿ ਇਹਨਾਂ ਦੇ ਜੀਵਾਂ ਦੇ, ਮਨੁੱਖ ਦੇ ਜੀਵ ਆਤਮਾ ਦੇ ਕੁਛ ਹੱਥ ਦੇ ਵਿੱਚ ਨਹੀਂ ਹੈ, ਕਿ ਇਹ ਪਰਮਾਤਮਾ ਦੀਆਂ ਬਖਸ਼ਾਂ ਜਿਹੜੀਆਂ, ਪਰਮਾਤਮਾ ਦੀਆਂ ਖੁਸ਼ੀਆਂ ਜਿਹੜੀਆਂ, ਪਰਮਾਤਮਾ ਦੇ ਪ੍ਰਕਾਸ਼ ਜਿਹੜੇ ਆ, ਪਰਮਾਤਮਾ ਦੇ ਪਦਾਰਥ ਦੇ ਭੰਡਾਰੇ ਜਿਹੜੇ ਆ, ਇਹ ਆਪਣੇ ਜ਼ੋਰ ਨਾਲ ਪ੍ਰਗਟ ਕਰ ਲਏ, ਆਪਣੇ ਜ਼ੋਰ ਨਾਲ ਪ੍ਰਾਪਤ ਕਰ ਲਏ। ਗੁਰੂ ਸਾਹਿਬ ਕਹਿੰਦੇ ਨਹੀਂ, ਪੰਜਵੇਂ ਗੁਰੂ ਨਾਨਕ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸਾਨੂੰ ਸਮਝਾਉਂਦੇ ਆ ਕਿ ਇਹ ਉਸ ਪਰਮ ਪਿਤਾ ਪਰਮਾਤਮਾ ਦੀ ਹੀ ਬਖਸ਼ਿਸ਼ ਹੈ ਕਿ ਇਹ ਸਾਨੂੰ ਬਖਸ਼ਿਸ਼ਾਂ ਜਿਹੜੀਆਂ ਪ੍ਰਾਪਤ ਹੋ ਜਾਂਦੀਆਂ, ਉਸਦਾ ਉਸਦੀ ਸ਼ਰਨ ਹੋਇਆ, ਉਸਦਾ ਨਾਮ ਸਿਮਰਨ ਕਰਿਆ। ਪਰ ਅਸੀਂ ਸਾਡੇ ਪਰਮਾਤਮਾ ਦੇ ਬਖਸ਼ਿਸ਼ ਤੋਂ ਇਲਾਵਾ ਇਹਨਾਂ ਜੀਵਾਂ ਦੇ ਹੱਥ ਵਿੱਚ ਕੁਛ ਨਹੀਂ ਹੈ ਕਿ ਆਪਣੇ ਜ਼ੋਰ ਨਾਲ ਕੋਈ ਵਸਤ ਪ੍ਰਾਪਤ ਕਰ ਲੈਣ। ਜੋ ਕੁਛ ਸੰਸਾਰ ਨੂੰ ਦੇ ਰਿਹਾ ਹੈ, ਜੋ ਕੁਛ ਸੰਸਾਰ ਦੇ ਵਿੱਚ ਹੋ ਰਿਹਾ, ਜੋ ਕੁਛ ਵਿਚਰ ਰਿਹਾ, ਉਹ ਸਾਰਾ ਹੀ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਦੁਆਰਾ ਹੋ ਰਿਹਾ, ਪਰਮਾਤਮਾ ਦੇ ਕਰਮ ਦੁਆਰਾ ਹੋ ਰਿਹਾ। ਪਰਮਾਤਮਾ ਹੀ ਕਰਨ ਕਰਾਵਣ ਹਾਰ ਹੈ, ਸਮਰੱਥ ਹੈ ਸਾਰੇ ਕਰਮ ਨੂੰ ਕਰਨ ਵਾਲਾ। ਇਹ ਪਰਮ ਪਿਤਾ ਪਰਮਾਤਮਾ ਦਾ ਹੀ ਖੇਲ ਹੈ, ਸਾਰਾ ਸੰਸਾਰ ਜਿਹੜਾ ਹੈ ਉਹ ਪਰਮ ਪਿਤਾ ਪਰਮਾਤਮਾ ਦੇ ਕੀਤੇ ਹੋਏ ਚੱਲ ਰਿਹਾ, ਸਾਰਾ ਸੰਸਾਰ ਪਰਮਾਤਮਾ ਦੀ ਰਜ਼ਾ ਦੇ ਵਿੱਚ ਚੱਲ ਰਿਹਾ ਹੈ, ਪਰ ਸਾਰਾ ਸੰਸਾਰ ਪਰਮਾਤਮਾ ਦੇ ਹੁਕਮ ਦੇ ਵਿੱਚ ਚੱਲ ਰਿਹਾ। ਔਰ ਜਿਹਨਾਂ ਨੂੰ ਫਿਰ ਇਹ ਹੁਕਮ ਦਾ ਪਤਾ ਲੱਗ ਜਾਂਦਾ ਹੈ, ਉਹ ਪਰਮਾਤਮਾ ਦੀ ਸ਼ਰਨ ਦੇ ਵਿੱਚ ਰਹਿੰਦੇ ਆ, ਉਹ ਆਪਣੀ ਗੱਲ ਕੋਈ ਨਹੀਂ ਕਰਦੇ, ਆਪਣੀ ਗੱਲ ਬੋਲਦੇ ਨਹੀਂ ਆ, ਉਹ ਮੈਂ ਦੀ ਗੱਲ ਨਹੀਂ ਕਰਦੇ ਕਦੇ ਵੀ। ਗੁਰੂ ਸਾਹਿਬ ਕਹਿੰਦੇ ਆ ਹੁਕਮੀ ਹੋਵਣ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੇ ਵਡਿਆਈ, ਹੁਕਮੀ ਉੱਤਮ ਨੀਚ, ਹੁਕਮੀ ਲਿਖ ਦੁੱਖ ਸੁਖ ਪਾਈ ਹੈ, ਇੱਕ ਨਾ ਹੁਕਮੀ ਬਖਸੀਸ, ਇੱਕ ਹੁਕਮੀ ਸਦਾ ਭਵਾਈ ਹੈ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੇ, ਤਾਂ ਮੈਂ ਕਹੇ ਨਾ ਕੋਏ। ਇਸ ਕਰਕੇ ਗੁਰੂ ਸਾਹਿਬ ਸਾਨੂੰ ਇਹ ਕਹਿੰਦੇ ਆ ਭਾਈ, ਇਹ ਪਰਮ ਪਿਤਾ ਪਰਮਾਤਮਾ ਜਿਹੜੇ ਵੀ ਜੀਵ ਨੂੰ ਜਿਹੜੇ ਪਾਸੇ ਲਾਉਂਦਾ, ਜਿਹੜੇ ਧੰਦੇ ਲਾਉਂਦਾ, ਉਹੀ ਕਰਮ ਇਹ ਜੀਵ ਕਰਦਾ। ਤੇ ਇਸ ਜੀਵ ਦੇ, ਜੀਵ ਆਤਮਾ ਦੇ ਹੱਥ ਕੁਛ ਨਹੀਂ ਹੈ ਕਿ ਆਪਣੇ ਆਪ ਕੁਛ ਕਰ ਸਕੇ ਜਾਂ ਆਪਣੇ ਆਪ ਕੁਛ ਪ੍ਰਾਪਤੀ ਕਰ ਸਕੇ, ਇਹ ਸਾਰੀ ਪਰਮਾਤਮਾ ਦੀ ਕਿਰਪਾ ਹੈ, ਪਰਮਾਤਮਾ ਦੀ ਬਖਸ਼ਿਸ਼ ਹੈ। ਤਾਂ ਇਹ ਸੰਸਾਰ ਦੇ ਵਿੱਚ ਜੀਵਾਂ ਨੂੰ ਜੋ ਪਦਾਰਥ ਮਿਲਦੇ ਹੈ ਉਹ ਪਰਮਾਤਮਾ ਦੀ ਕਿਰਪਾ ਦੁਆਰਾ, ਪਰਮਾਤਮਾ ਦੀ ਖੁਸ਼ੀ ਦੁਆਰਾ ਮਿਲਦੇ ਆ। ਤੋ ਸਾਧ ਸੰਗਤ ਜੀ, ਇੰਨੀਆਂ ਵਿਚਾਰਾਂ ਕਰਦੇ ਹੋਏ ਅਸੀਂ ਸ਼ਮਾ ਦੇ ਜਾਚਕ ਹਾਂ, ਵਿਚਾਰ ਦੇ ਵਿੱਚ ਕੋਈ ਹਾਲੇ ਵੀ ਜੇ ਕੋਈ ਤਰੁੱਟੀ ਮਹਿਸੂਸ ਹੋਵੇ ਗੁਰਮੁਖ ਪਿਆਰਿਆਂ ਨੂੰ, ਤਾਂ ਅਸੀਂ ਸ਼ਮਾ ਜਾਚਨਾ ਕਰਦੇ ਹਾਂ ਸਾਧ ਸੰਗਤ ਤੋਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ, ਔਰ ਅਕਾਲ ਪੁਰਖ ਅੰਤਰਜਾਮੀ ਤੋਂ, ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਨੂੰ ਦੇਣ ਵਾਲਾ ਹੈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਨਾਤ ਹੈ, ਜਿਸ ਨੇ ਸਾਰੇ ਹੀ ਜੀਵਾਂ ਦੇ ਵਿੱਚ ਨੱਥ, ਨੱਕ ਦੇ ਵਿੱਚ ਨੱਥ ਪਾ ਕੇ ਉਹ ਜਿੱਥੇ ਕਿਸੇ ਉਸਦਾ ਦਾਣਾ ਪਾਣੀ ਲਿਖਿਆ ਹੁੰਦਾ ਉੱਥੇ ਉਸਨੂੰ ਪਹੁੰਚਾ ਦਿੰਦਾ ਹੈ, ਇਹ ਉਸ ਪਰਮ ਪਿਤਾ ਪਰਮਾਤਮਾ ਦੀ ਬਖਸ਼ਿਸ਼ ਹੈ। ਤੋ ਸਾਧ ਸੰਗਤ ਜੀ, ਇੰਨੀਆਂ ਵਿਚਾਰਾਂ ਕਰਦੇ ਹੋਏ ਅਸੀਂ ਸ਼ਮਾ ਦੇ ਜਾਚਕ ਹਾਂ, ਔਰ ਆਪ ਜੀ ਨੂੰ ਅਸੀਂ ਫਿਰ ਇਹ ਬੇਨਤੀ ਕਰਦੇ ਹਾਂ, ਜਿੱਥੇ ਗੁਰੂ ਸਾਹਿਬ ਨੇ ਬਾਰ ਬਾਰ ਤੁਹਾਨੂੰ ਇਸ ਅਸ਼ਟਪਦੀ ਦੇ ਵਿੱਚ ਬੇਨਤੀ ਕੀਤੀ ਹੈ, ਅਸੀਂ ਫਿਰ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਭਾਈ, ਗੁਰੂ ਦੀ ਸ਼ਰਨ ਹੋ ਕੇ ਪਰਮਾਤਮਾ ਦਾ ਨਾਮ ਮੰਗਿਆ ਕਰੋ, ਪਰਮਾਤਮਾ ਤੋਂ ਬਿਨੇ ਕਰਿਆ ਕਰੋ, ਬਿਨਵੰਤ ਹੋ ਕੇ ਪਰਮਾਤਮਾ ਤੋਂ ਪਰਮਾਤਮਾ ਦਾ ਨਾਮ ਮੰਗੋ, ਪਰਮਾਤਮਾ ਦੇ ਦਰਸ ਦਾਰੇ ਮੰਗੋ, ਪਦਾਰਥ ਨਾ ਮੰਗੋ, ਪਦਾਰਥ ਤਾਂ ਨਰਕ ਦੇ ਵਿੱਚ ਸਿੱਟਣ ਵਾਲੇ ਆ, ਪਦਾਰਥ ਜਦੋਂ ਤੁਸੀਂ ਪਰਮਾਤਮਾ ਦੀ ਸ਼ਰਨ ਹੋ ਜਾਓਗੇ ਪਰਮਾਤਮਾ ਤੁਹਾਡੇ ਹਿਰਦੇ ਦੇ ਵਿੱਚ ਆ ਜਾਏਗਾ, ਉਦੋਂ ਮਾਇਆ ਜਿਹੜੀ ਆ, ਪਦਾਰਥ ਜਿਹੜੇ ਆਪਣੇ ਆਪ ਹੀ ਤੁਹਾਡੀ ਸ਼ਰਨ ਦੇ ਵਿੱਚ ਆ ਜਾਣਗੇ, ਪਦਾਰਥਾਂ ਦੇ ਭੰਡਾਰ ਜਿਹੜੇ ਆ ਉਹ ਆਪਣੇ ਆਪ ਹੀ ਪਰਮਾਤਮਾ ਦੀ ਕਿਰਪਾ ਦੁਆਰਾ ਤੁਹਾਡੇ ਚਰਨ ਸ਼ਰਨ ਦੇ ਵਿੱਚ ਆ ਜਾਣਗੇ।
ਤੋ ਸਾਹ ਸੰਗਤ ਜੀ ਇੰਨੀਆਂ ਵਿਚਾਰਾਂ ਕਰਦੇ ਹੋਏ ਸ਼ਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।